मथुरा जग तारण कौ अवतार बनायो। जपियो जन अर्जन देव गुरु फिर संकट जोन गर्भ ना आयो। ऐसे दीन दयाल पर उपकारी गुरबाणी नू लुखाउन वाले धन गुरु अर्जुन देव सच्चे पातशाह महाराज जीयां दा शहीदी दिहाड़ा नेड़े आ रहा है। किवे गरीब नवाज सच्चे पातशाह डिठे सपे थाव नहीं तुद देहया। बदोह पुरख बिदाते तातू सोहया। अमृतसर साहब की धरती तो पांच गुरु के सिखा नू नाल लैके गुरु नानक दे घर की सेवा भाई गुरदास बाबा बुढ़ा साहेब भाई बहलो जी इन्हां गुरसिखा नू सौंप के महाराज लाहौर की धरती ते जांदे ने। की कारण बनता है महाराज जी की शहादत का साढ़े विद्वाना ने कई कारण मने हैं। एक तो चंदू की पुत्री का जिहड़ा नाता सी महाराज जी ने स्वीकार नहीं किया। दिल्ली की संगत ने चिट्ठी लिख के भेजी गुरु अर्जन साहब महाराज कहिंदे जिहड़ा रिश्ता संगत नूं परवान नहीं सानू परवान नहीं। चंदू बड़ी ईरखा करता है। एक साथ संगत जी जदों गुरु अर्जन साहब महाराज जी ने बाणी लिखाई ना ते भगतां दी बाणी आरंभ कीती ते उस वक्त लाहौर दी धरती ते चार भगत सन पीलू छज्जू साह हुसैन एक सी कान्हा भगत जिहदी उम्र सी 500 साल दी योग साधना करदा है। ये सारे उन्हां समयां दे रथ ते बैठ के महाराज जी कोल आउंदे ने। कह लगे गरीब नवाज जिहड़े भगत दुनिया ते नहीं हन उन्हां दी तुसीं बाणी लिखा रहे हो। असीं तां मन्ने परमन्ने भगत हाँ। साढ़े वर्गा ते दुनिया ते होर है ही कोई नहीं। महाराज कहिंदे कान्हा तू अपनी बाणी सुना। कह लगा उही रे मैं उही रे जा को वेद प्राण सब खोजै खोजत खोज ना कोई रे। ब्रह्मा विष्ण महेश रद्द हे सब कर दे जा की सेवा रे। कह कान्हा मम अस स्वरूप है अब्रह्म पर लख अपे वारे। सतगुरु जी कह लगे भाई कान्हा तेनू ज्ञान है पर तेरी बाणी दे अंदर हंकार है। असी सिखां दे अंदर निम्रता प्रेम श्रद्धा भावना जिहड़ी है वह गुरबाणी दे राही पैदा करनी है। कान्हे ने बड़े हंकारी जिहड़े बोल सन कहे इत्थों तक कह दिता कि तुहाडी मौत तुरकां दे घर विच होवेगी। सतगुरु जी कहन लगे इस कान्हे नूं तू साडी होनी नूं परखिया है ते लाहौर दी धरती ते तू वी नहीं पहुंचता। इह कान्हा कौन सी? इह साध संगत जी चंदू दे ताए दा पुत्तर है। इह कारण इह वी बनता है। एक जिहड़ा खुसरू है इह जहांगीर दा पुत्तर है। किसी कारण करके जहांगीर इस नूं देश निकाला दिंदा है। नाल सारे पासे जिहड़ा ढंडोरा है पटवा दिंदा है कि किसी ने इस नूं मूँह नहीं लाउणा किसी ने इस नूं अपने पास नहीं रखना। जिहड़ा भी रखेगा उहनूं बहुत वड्डी सज़ा मिलेगी। उस वक्त साध संगत जी दिल्ली तों चलदा है वख वख इलाकियां दे विच हुंदा होया ते इस नूं पता लगदा है कि मेरी फरियाद एक गुरु नानक दे घर अंदर सुनी जानी है। उस वक्त कहिंदे शहीदां दे सरताज गुरु अर्जन साहिब महाराज तरन तारण साहिब की धरती ते सुभाए मान हन। बड़े गुरसिख माई भाई ते हाजरियां भरदे ने सच्चे पातशाह महाराज जी दे दर्शन करदे ने। मनसा धार जो करते आवै साध संग जन्म मरण मिटावै। हुण किवें खुसरू महाराज सच्चे पातशाह को लौंदा है फिर चंदू दे पास जाके कोई चुगली करदा है।
चंदू जिहड़ा है जहांगीर नूं चुकेगा कि आप जी की रीस करते ने, उन्होंने बड़े चोर पैदा किए ने, बड़े चोर पाले ने, तुहाडे राज नूं खतरा होगा। आओ मन बिरतियां नूं सतगुरां दे चरणां अंदर जोड़िए, रसना नूं करिए पवित्र, गुर इतिहास की कथा नूं सरवण करिए। आपो जी सतनाम वाहे गुरु साहिब जी, दोहरा श्री गुर अर्जन जीट के तारन तरन स्थान। कवि राज भाई संतोख सिंह जी लिखते हैं कि भाई धन सतगुरु श्री गुरु अर्जन देव महाराज तरन तारन साहिब की पाक पवित्र धरती से सवाए मान हन, टिके हन। संग मसंदन संगतान दर्शे अनगन आन, बेअंत गुरु के जेड़े मसंद हन, गुरु किया प्यार वालिया संगता हन, वो भावना के सहत आउंदिया ने, महाराज जी के चरणा अंदर पिटावा रख के दर्शन कर दिया हन। जो भई जहांगीर किस कारण करके, जहांगीर दिल्ली दे तख्त दा बादशाह है, राजा है, किसे किंदे कारण नूं करके। एक शहजादे सोर दे तरके, शहजादा नाम हुंदा है पुत्र दा, इहदे पुत्र दा नाम है खुसरो, किसे कारण करके अपने ही पुत्र ते साध संगत जी जहांगीर बादशाह बड़ा गुस्से विच होया है, क्रोध विच होया है। देयो निकास कहियो सब ठौर, ते उस नूं आपने देश दे विचों देश निकाला दे दिता है। कला देश निकाला नहीं, जिथे भी उहदा राज है, जिथे उहदे मंत्री हन, उहदे सूबेदार हन, वजीर हन, सारे पासे जिहड़ा ढंडोरा पटवा दिता है, इस नूं अपने पास ना रखियो। इसके संग ना मिल है और, ते जिहड़े भी मेरे राज भाग दे मनुख हन, कोई भी इहदे नाल मेल ना रखे, मिलाप ना रखे, कोई इस नूं मूंह ना लावे। जे नौकर मम लग के महान, भावे मेरे वड्डे वड्डे सियाणे ने, वड्डे वड्डे अहुदिआं वाले हन, मरातबिआं वाले हन, ते भावे कोई छोटे हन, गरीब हन, मेरे पुत्र खुसरो नूं कोई मूंह ना लावे। इस जहांगीर दा ढंडोरा है, हुक्म है, को नहीं देहे इसे सन्मान। ते कोई भी मेरे राज दे अंदर कोई भी मनुख भावे गरीब भावे अमीर है, खुसरो नूं सन्मान ना करे, आदर ना करे कि राजे दा पुत्र है। ग्राम नगर प्रवेश ना होए, किसे भी नगर दे अंदर, नगर नाम हुंदा है साध संगत जी शहर दा, ते ग्राम नाम हुंदा है पिंडां दा। ग्राम कहिंदे ने वड्डिआं नूं, ते वाहिगुरु नगर कहिंदे ने वड्डिआं नूं, ग्राम कहिंदे ने छोटिआं नूं। जहांगीर दा हुक्म है, भावें कोई वड्डे शहर ने छोटे पिंड ने, किसे दे अंदर मेरे पुत्र नूं प्रवेश ना होण दिओ। देश त्याग कर गमन सोए, ते इह मेरा जिहड़ा पुत्र है इस नूं मैं देश निकाला दे दित्ता है, ਇਹ ਦੇਸ਼ ਨੂੰ ਛੱਡ ਕੇ ਚਲਾ ਜਾਵੇਗਾ। ਇਹਨੇ ਸਮ ਕੋ ਲਿਖ ਦੇਉ ਨਿਕਾਸ, ਕਹਿੰਦੇ ਇਸ ਤਰ੍ਹਾਂ ਜਹਾਂਗੀਰ ਬਾਦਸ਼ਾਹ ਨੇ ਆਪਣੇ ਤਖਤ ਤੇ ਬੈਠ ਕੇ ਫੁਰਮਾਨ ਕਰ ਦਿੱਤਾ, ਹੁਕਮ ਕਰ ਦਿੱਤਾ ਸਾਰੇ ਹਿੰਦੁਸਤਾਨ ਦੀ ਧਰਤੀ ਤੇ। ਸੋ ਤਜ ਦਿੱਲੀ ਪੁਰੀ ਅਵਾਸ, ਕਹਿੰਦੇ ਇਸ ਤਰ੍ਹਾਂ ਫਿਰ ਖੁਸਰੂ ਨੇ ਆਪਣਾ ਜਿਹੜਾ ਘਰ ਹੈ ਦਿੱਲੀ ਉਥੋਂ ਕਹਿੰਦੇ ਛੱਡ ਦਿੱਤਾ ਹੈ। ਕੁਛ ਨਰ ਸੰਗ ਨਿਕਜ ਕਰ ਆਇਓ, ਕੁਝ ਨਾਲ ਇਹਦੇ ਮਨੁੱਖ ਹਨ, ਇਹਦੇ ਸਾਥੀ ਹਨ, ਤੇ ਦਿੱਲੀ ਤੋਂ ਨਿਕਲ ਕਰਕੇ ਖੁਸਰੂ ਜਿਹੜਾ ਹੈ ਜਹਾਂਗੀਰ ਦਾ ਪੁੱਤਰ ਚੱਲ ਪਿਆ ਹੈ। ਸਨੇ ਸਨੇ ਬਹੁ ਮਗ ਔਨਾਯੋ, ਸਨੇ ਨਾਮ ਹੈ ਹੌਲੀ ਹੌਲੀ, ਬਹੁਤ ਜਿਹੜਾ ਰਸਤਾ ਹੈ ਪੰਧ ਹੈ ਉਸਨੂੰ ਲੰਘ ਆਇਆ। ਮਾਝੇ ਦੇਸ਼ ਪਰਵੇਸ਼ ਆਏ, ਜਦੋਂ ਸਾਧ ਸੰਗਤ ਜੀ ਸਾਰਾ ਰਸਤਾ ਲੰਘ ਕਰਕੇ ਮਾਝੇ ਦੇਸ਼ ਦੇ ਅੰਦਰ ਆਇਆ ਹੈ। ਦੇਸ਼ ਪੱਛਮ ਚਿਤ ਬਾਂਹ ਸਤ ਜਾਏ, ਇਹਦੇ ਮਨ ਦੇ ਅੰਦਰ ਇੱਛਾ ਹੈ ਕਿ ਮੈਂ ਹੁਣ ਪੱਛਮ ਵੱਲ ਜਾਵਾਂ, ਭਾਵ ਲਾਹੌਰ ਹੈ ਅੱਗੇ ਅਫਗਾਨਿਸਤਾਨ ਹੈ। ਉਦੋਂ ਸਾਧ ਸੰਗਤ ਜੀ ਇੱਕ ਹੀ ਹੋਇਆ ਕਰਦਾ ਸੀ, ਇਹਦੀ ਇੱਛਾ ਸੀ ਕਿ ਮੈਂ ਇਸ ਪਾਸੇ ਨੂੰ ਚਲਾ ਜਾਵਾਂਗਾ। ਗੁਰੂ ਤਰਨ ਤਰਨ ਪੁਰ ਡੇਰਾ, ਦੂਸਰੇ ਪਾਸੇ ਕਵੀ ਰਾਜ ਭਾਈ ਸੰਤੋਖ ਸਿੰਘ ਜੀ ਲਿਖਦੇ ਹਨ ਕਿ ਦੀਨ ਦੁਨੀਆਂ ਦੇ ਬਾਲੀ ਸ਼ਾਂਤੀ ਦੇ ਸੋਮੇ, ਗੁਰ ਅਰਜੁਨ ਪ੍ਰਤੱਖ ਹਰ ਹਰੀ ਦੇ ਸਰੂਪ, ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ
ਤਰਨ ਤਾਰਨ ਸਾਹਿਬ ਦੀ ਪਾਕ ਪਵਿੱਤਰ ਧਰਤੀ ਤੇ ਡੇਰੇ ਲਾ ਕੇ ਬੈਠੇ ਹਨ। ਕੇਤਕ ਦਿਨ ਤੇ ਕੀਨ ਵਸੇਰਾ, ਕਹਿੰਦੇ ਬਹੁਤ ਦਿਨਾਂ ਤੋਂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਇੱਥੇ ਪੜਾਅ ਕੀਤੇ ਹਨ, ਡੇਰੇ ਕੀਤੇ ਹਨ। ਜਬ ਸ਼ਹਿਜ਼ਾਦਾ ਤਹੇ ਚੱਲ ਆਇਓ, ਜਦੋਂ ਕਹਿੰਦੇ ਜਹਾਂਗੀਰ ਬਾਦਸ਼ਾਹ ਦਾ ਪੁੱਤਰ ਖੁਸਰੋ, ਉਸ ਨੂੰ ਪਤਾ ਲੱਗਦਾ ਹੈ ਕਿ ਮਹਾਰਾਜ ਇਸ ਧਰਤੀ ਨੇ ਚੱਲ ਕਰਕੇ ਇੱਧਰ ਨੂੰ ਆਇਆ ਹੈ। ਇਹਾਂ ਗੁਰੂ ਤੇ ਕਿਸੇ ਸੁਣਾਇਓ, ਕਿਸੇ ਨੇ ਦੱਸਣਾ ਕੀਤਾ ਕਿ ਇੱਥੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੁਭਾਇਮਾਨ ਹਨ, ਉਹਨਾਂ ਦੇ ਦਰਸ਼ਨ ਕਰ, ਉਹਨਾਂ ਦੀ ਸੰਗਤ ਕਰ, ਤੇਰਾ ਸ਼ਾਇਦ ਭਲਾ ਹੋ ਜਾਵੇ। ਮਿਲੋ ਇਨਹੇ ਦਰਸ਼ਨ ਕਰ ਆਛੇ, ਬਹੁਤ ਪ੍ਰੇਮ ਦੇ ਨਾਲ ਸੱਚੇ ਪਾਤਸ਼ਾਹ ਮਹਾਰਾਜ ਨੂੰ ਮਿਲ, ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਦਰਸ਼ਨ ਕਰ। ਇੱਕ ਦੋਏ ਦਿਨ ਰਹੇ ਗਮਨੋ ਪਾਛੇ, ਤੇ ਮਹਾਰਾਜ ਸੱਚੇ ਪਾਤਸ਼ਾਹ ਦੇ ਪਾਸ ਇੱਕ ਦਿਨ ਜਾਂ ਦੋ ਦਿਨ ਰਹਿ ਕਰਕੇ ਫਿਰ ਉਸ ਤੋਂ ਬਾਅਦ ਤੁਸੀਂ ਭਾਈਚਾਲੇ ਪਾ ਦਿਓ। ਐਵੇਂ ਸ਼ਹਿਜ਼ਾਦੇ ਹਿਰਦੇ ਵਿਚਾਰਾ, ਕਹਿੰਦੇ ਇਸ ਤਰ੍ਹਾਂ ਸੁਣ ਕਰਕੇ ਖੁਸਰੂ ਨੇ ਆਪਣੇ ਮਨ ਦੇ ਅੰਦਰ ਵਿਚਾਰ ਕੀਤੀ ਹੈ। ਉਤਰ ਭਰਿਓ ਡੇਰੋ ਨਿਰਧਾਰਾ, ਜਦੋਂ ਕਹਿੰਦੇ ਤਰਨ ਤਾਰਨ ਸਾਹਿਬ ਦੇ ਕੋਲ ਆਉਂਦਾ ਹੈ, ਇੱਥੇ ਆਣ ਕੇ ਪੜਾਵ ਕਰਦਾ ਹੈ, ਡੇਰਾ ਕਹਿੰਦੇ ਨੇ ਜਿੱਥੇ ਆਣ ਕਰਕੇ ਮਨੁੱਖ ਰੁਕ ਜਾਂਦਾ ਹੈ ਉਸ ਨੂੰ ਡੇਰਾ ਕਿਹਾ ਜਾਂਦਾ ਹੈ। ਕਹਿੰਦੇ ਡੇਰਾ ਕੀਤਾ ਤੇ ਨਾਲ ਨਾਲ ਮਨ ਅੰਦਰ ਵਿਚਾਰ ਚੱਲਦੀ ਹੈ, ਫਿਰ ਨੰਨਾ ਪੱਕਾ ਕਰ ਲਿਆ ਕਿ ਨਹੀਂ ਮਹਾਰਾਜ ਜੀ ਦੇ ਦਰਸ਼ਨ ਜ਼ਰੂਰ ਕਰੀਏ। ਤਿਸ ਨਿਸ ਮਹੇ ਕਰ ਕੈ ਬਿਸਰਾਮੋ, ਕਹਿੰਦੇ ਉਸ ਰਾਤ ਨੂੰ ਡੇਰਾ ਕੀਤਾ ਹੈ ਆਪਣੇ ਤੰਬੂ ਦੇ ਅੰਦਰ, ਇਸਨੇ ਰਾਮ ਕੀਤਾ ਨਾਲੇ ਦੇ ਸਾਥੀ ਹਨ। ਭਈ ਪ੍ਰਾਤ ਸੁਨ ਸਤਿਗੁਰ ਨਾਮੋ, ਕਹਿੰਦੇ ਜਦੋਂ ਅੰਮ੍ਰਿਤ ਵੇਲਾ ਹੋਇਆ ਹੈ ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੂੰ ਯਾਦ ਕੀਤਾ। ਮਿਲਿਓ ਆਨ ਕਰ ਬੰਦੇ ਹੱਥ, ਤੇ ਮਹਾਰਾਜ ਸੱਚੇ ਪਾਤਸ਼ਾਹ ਦੀਵਾਰ ਅੰਦਰ ਬੈਠੇ ਹਨ। ਉਸ ਵਕਤ ਸਾਧ ਸੰਗਤ ਜੀ ਇਸ ਨੇ ਆਣ ਕੇ ਦੋਨੋਂ ਹੱਥ ਜੋੜੇ, ਦੋਨੋਂ ਹੱਥ ਜੋੜ ਕੇ ਤੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਮੁਬਾਰਕ ਚਰਨਾਂ ਤੇ ਸਿਸ ਸਿਰ ਰੱਖ ਕਰਕੇ ਮੱਥਾ ਰੱਖ ਕੇ ਮੱਥਾ ਟੇਕਿਆ। ਲਖ ਮਹਿਮਾ ਨੰਬਰੀ ਕਰ ਮਾਥਾ, ਗਰੀਬ ਨਵਾਜ ਸੱਚੇ ਪਾਤਸ਼ਾਹ ਮਹਾਰਾਜ ਦੀ ਵਡਿਆਈ ਨੂੰ ਜਾਣ ਕੇ, ਉਪਮਾ ਨੂੰ ਜਾਣ ਕੇ ਬਹੁਤ ਨਿਮਰਤਾ ਦੇ ਸਹਿਤ ਹੋ ਕੇ ਮੱਥਾ ਟੇਕਿਆ। ਦੂਜਿਓ ਸਗਰੋ ਤਾਹੇ ਬਿਰਤਾਂਤ, ਗਰੀਬ ਨਵਾਜ ਸੱਚੇ ਪਾਤਸ਼ਾਹ ਅੰਤਰ ਜਾਮੀ ਹਨ। ਹੁਣ ਸਾਰੀ ਜਿਹੜੀ ਵਾਰਤਾ ਹੈ ਗਰੀਬ ਨਵਾਜ ਜੀ ਨੇ ਪੁੱਛਣਾ ਕੀਤੇ, ਭਨਿਓ ਤਾਂ ਹੈ ਬੀਤਾ ਜਿਸ ਭਾਂਤ, ਜਿਹੜਾ ਖੁਸਰੂ ਹੈ ਜਹਾਂਗੀਰ ਦਾ ਪੁੱਤਰ, ਜੋ ਸਾਰੀ ਉਹਦੇ ਨਾਲ ਘਟਨਾ ਵਾਪਰੀ ਹੈ, ਗਰੀਬ ਨਵਾਜ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਸਨਮੁਖ ਹੁਣ ਸਾਧ ਸੰਗਤ ਜੀ ਬੇਨਤੀ ਕਰਨ ਲੱਗਾ ਹੈ। ਚਾਹੋ ਰੋਸ ਬਹੁ ਮੋਹ ਪਰ ਕੀਨੋ, ਇਹ ਗਰੀਬ ਨਵਾਜ ਸੱਚੇ ਪਾਤਸ਼ਾਹ ਮੇਰੇ ਪਿਤਾ ਜਿਹੜਾ ਜਹਾਂਗੀਰ ਬਾਦਸ਼ਾਹ ਹੈ ਮੇਰੇ ਤੇ ਬਹੁਤ ਨਾਰਾਜ਼ ਹਨ, ਬੜੇ ਗੁੱਸੇ ਹਨ। ਦੇਸ਼ ਨਕਾਰਾ ਕਹੇ ਕਰ ਦੀਨੋ, ਬਹੁਤ ਗੁੱਸੇ ਦੇ ਵਿੱਚ ਆਣ ਕੇ ਗਰੀਬ ਨਵਾਜ ਸੱਚੇ ਪਾਤਸ਼ਾਹ, ਮੇਰੇ ਪਿਤਾ ਨੇ ਮੈਨੂੰ ਦੇਸ਼ ਨਿਕਾਲਾ ਦੇ ਦਿੱਤਾ ਹੈ, ਭਾਵ ਮੈਨੂੰ ਆਪਣੇ ਦੇਸ਼ ਦੇ ਵਿੱਚੋਂ ਆਪਣੇ ਰਾਜ ਭਾਗ ਦੇ ਵਿੱਚੋਂ ਕੱਢ ਦਿੱਤਾ ਹੈ। ਪਸ਼ਚਮ ਦਿਸ਼ ਕੋ ਮੈਂ ਚੱਲ ਜਾਵਾਂ, ਇਹ ਸੱਚੇ ਪਾਤਸ਼ਾਹ ਮਹਾਰਾਜ ਮੈਂ ਹੁਣ ਲਹਿੰਦੇ ਵਾਲੇ ਪਾਸੇ ਨੂੰ ਚੱਲ ਕਰਕੇ ਜਾ ਰਿਹਾ ਸੀ। ਸ੍ਰੀ ਗੁਰੂ ਜੀ ਤਿਤ ਬੈਸ ਬਿਤਾਵਾਂ, ਇਹ ਸੱਚੇ ਪਾਤਸ਼ਾਹ ਮੈਂ ਉੱਥੇ ਰਹਿ ਕਰਕੇ ਆਪਣੀ ਜਿਹੜੀ ਰਹਿੰਦੀ ਹੋਈ ਉਮਰ ਹੈ ਉੱਥੇ ਬਤੀਤ ਕਰਾਂਗਾ, ਆਪਣੇ ਸਮੇਂ ਨੂੰ ਕੱਟਾਂਗਾ। ਭਨਤ ਬਿਨੈ ਅਧਿਕਾਰ ਅਧੀਨ, ਬਹੁਤ ਨਿਮਰਤਾ ਦੇ ਵਿੱਚ ਹੋ ਕੇ ਸਾਧ ਸੰਗਤ ਜੀ ਖੁਸਰੂ ਜਿਹੜਾ ਹੈ ਗਰੀਬ ਨਵਾਜ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਮੁਬਾਰਕ ਚਰਨਾਂ ਤੇ ਬੇਨਤੀਆਂ ਕਰ ਰਿਹਾ ਹੈ, ਨਾਲ ਬੇਨਤੀਆਂ ਕਰਦਾ ਹੈ। ਮੇਲ ਲਹਿੋ ਦਿਆਲ ਟਹਿ ਪਏ ਦੁਆਰਿਆ, ਰਖ ਲੇਵ ਦੀਨ ਦਿਆਲ ਭ੍ਰਮਤ ਬਹੁ ਹਾਰਿਆ, ਭਗਤ ਵਛਲ ਤੇਰਾ ਬਿਰਦ ਹੈ ਹਰ ਪਤਤ ਉਧਾਰਿਆ, ਕਰ ਗਏ ਲੇਹੋ ਦਿਆਲ ਸਾਗਰ ਸੰਸਾਰਿਆ। ਇਹ ਗਰੀਬ ਨਵਾਜ ਤੁਹਾਡੇ ਚਰਨਾਂ ਦੀ ਸ਼ਰਨ ਵਿੱਚ ਡਿੱਗ ਪਿਆ ਹਾਂ, ਤੁਹਾਡਾ ਇਹ ਸੁਭਾਅ ਹੈ ਜੋ ਸ਼ਰਨ ਆਵੈ ਤੇ ਸੁਗੰਠ ਲਾਵੈ, ਇਹ ਬਿਰਦ ਸੁਵਾਮੀ ਸੰਦਾ ਮਹਾਰਾਜ ਮੇਰੇ ਤੇ ਕਿਰਪਾ ਕਰੋ। ਆਪਣੋ ਕਸ਼ਟ ਨਿਵੇਦਨ ਕੀਨ, ਇਹ ਸੱਚੇ ਪਾਤਸ਼ਾਹ ਜੋ ਮੇਰੇ ਤੇ ਬਹੁਤ ਵੱਡਾ ਕਸ਼ਟ ਡਿੱਗ ਪਿਆ ਹੈ, ਹੁਣ ਕਿਰਪਾ ਕਰਕੇ ਦੂਰ ਕਰ ਦਿਓ, ਇਹਨੂੰ ਕੱਟ ਦੇਣਾ ਕਰੋ। ਖਰਚ ਗਇਓ ਥੁਰ ਪਾਸ ਨਾ ਪੈਸਾ, ਸੱਚੇ ਪਾਤਸ਼ਾਹ ਜਿੰਨਾ ਧਨ ਸੀ ਉਹ ਖਰਚ ਹੋ ਗਿਆ ਹੈ, ਹੁਣ ਮੇਰੇ ਪਾਸ ਗੁਜ਼ਾਰੇ ਦੇ ਵਾਸਤੇ ਕੋਈ ਪੈਸਾ ਨਹੀਂ ਹੈ, ਮਾਇਆ ਨਹੀਂ ਹੈ। ਦਿਨ ਪ੍ਰਤ ਸ਼ੁੱਧ ਰੰਕ ਹੋਇਆ ਜੈਸਾ, ਸੱਚੇ ਪਾਤਸ਼ਾਹ ਮੈਂ ਤੇ ਹੁਣ ਬਹੁਤ ਦੁਖੀ ਹਾਂ, ਜਿਵੇਂ ਕੋਈ ਗਰੀਬ ਹੁੰਦਾ ਹੈ ਉਹੋ ਜਿਹੀ ਮਹਾਰਾਜ ਮੇਰੀ ਹਾਲਾਤ ਹੋ ਚੁੱਕੀ ਹੈ, ਇਹੋ ਜਿਹੇ ਮੇਰੇ ਹਾਲਾਤ ਹਨ,
गरीबन वात में बड़ा गरीब हो गया। हाँ नीठ नीठ ते खर्च हे चलावाओ। सच्चे पातशाह, बहुत संकोच संकोच के मैं सारे प्रबंध नूं, अपने सारे जिहड़े सिस्टम नूं चलाउंदा हाँ। बेज भुखन नरन खलावाओ। हे सच्चे पातशाह, भुखन नाम हुंदा है गहिणियां दा, जो मेरे घरवाली दे गहिणे हन उन्हां नूं मैं वेच दित्ता है, जिहड़े मेरे साथी हन उन्हां नूं मैं भोजन पानी जिहड़ा है छकाउंदा हाँ। अपर पातशाह मैं जावां। हे सच्चे पातशाह, मैं ते हुण होर किसे राजे दे पास जावांगा। माफक गुजरा तहां धन पावां। गरीब नवाज उत्थे रह करके कोई नौकरी करके उत्थों मैं धन प्राप्त करांगा। इत्ते यादिक जब बने बखानी। जदों साध संगत जी इस तरह खुसरो ने गुरु अर्जन साहब महाराज जी दे सन्मुख बड़ियां बेनतियां कीतियां निम्रता दे विच हो करके। सुन श्री अर्जन करना ठानी। इहदी फरियाद नूं सुणिया, इहदी बेनती नूं सुणिया, गरीब नवाज सच्चे पातशाह महाराज जी दा सुभा है, जिते शरण जै है तिथ्यो राख लै है, शरण नाथ तोरी अंग उबात लाच मोरी अंग, गरीब नवाज सच्चे पातशाह कृपा दे घर वच आए कहन लगे। निज ढिग दिन केतक सो राखियो। गरीब नवाज ने जहांगीर बादशाह की परवाह नहीं मनी, हकूमत का राजा है, राज पाग उहदे पास है, उहदा हुक्म है कि मेरे पुत्र नूं किसी नगर दे विच शहर दे विच कोई ढोई ना दे, कोई उसनूं अपने पास ना रखे। ते भाई साहब कहिंदे गुरु अर्जन देव सच्चे पातशाह ने इस खुसरो नूं जहांगीर दे पुत्र नूं कोल रखिया है। देत असन हित धन जो का खाऊं। गरीब नवाज सच्चे पातशाह दे पासों भोजन दे वास्ते जो भी खर्चे दे वास्ते कहिंदे माया लैंदा है। जब हे चलन कहो तिन मन कीना। जदों महाराज सच्चे पातशाह दे पास उस समा साध संगत जी तरन तारण साहिब दी धरती ते रिहा, जदों मन अंदर इच्छा होई कि मैं इथों चाले पावां। पंच सहंसर गुरु धन दीना। तदों साध संगत जी गुरु अर्जन देव महाराज जी का हिरदा किन्ना कोमल है, किन्ना दयालु है, उस वक्त खुसरो नूं तुरन लग्या महाराज जी ने 5,000 रुपया उन्हां समय अंदर साध संगत जी नगद जिहड़ा है मदद कीती है। लेकर नमो ठान शहजादा। उस वक्त सहजादे ने महाराज जी दे पासों धन लिया, फिर हाथ जोड़ के महाराज जी के चरणा ते मत्था टेकिया नमस्कार कीती। गमन पश्चिम देश अहलादा। ते बहुत खुश है, बड़ी खुशी दे सहित लेंदे वाले पासे पश्चिम वाले पासे चल पिया। जिस दिन ले तेने कीन पयान। कहिंदे जिस दिन महाराज जी दे पासों धन लै के सहजादा चलदा है तरन तारण दी धरती तों। नर चंदू को इक तिस थान। कहिंदे जिहड़ा चंदू है ਇਹ ਜਹਾਂਗੀਰ ਬਾਦਸ਼ਾਹ ਦਾ ਦੀਵਾਨ ਹੈ। ਕਹਿੰਦੇ ਉੱਥੇ ਤਰਨ ਤਾਰਨ ਸਾਹਿਬ ਦੀ ਧਰਤੀ 'ਤੇ ਇੱਕ ਚੰਦੂ ਦਾ ਜਿਹੜਾ ਉਪਾਸ਼ਕ ਹੈ, ਉਹਦਾ ਚੇਲਾ ਹੈ, ਉਹ ਸਾਰੇ ਦ੍ਰਿਸ਼ ਨੂੰ ਵੇਖਦਾ ਹੈ। ਸਕਲ ਵਾਰਤਾ ਸੁਣ ਕਰ ਗਇਓ। ਸਾਰੀ ਵਾਰਤਾ ਨੂੰ ਵੇਖ ਕਰਕੇ ਸੁਣ ਕਰਕੇ ਸਾਧ ਸੰਗਤ ਜੀ ਉਹ ਦਿੱਲੀ ਦੀ ਧਰਤੀ 'ਤੇ ਚੰਦੂ ਦੇ ਪਾਸ ਪਹੁੰਚਦਾ ਹੈ। ਚੰਦੂ ਨਿਕਟ ਸੁਣਾਵਤ ਭਇਓ। ਸਾਰੀ ਜਿਹੜੀ ਵਾਰਤਾ ਹੈ ਚੰਦੂ ਦੇ ਪਾਸ ਜਾ ਕੇ ਦੱਸਦਾ ਹੈ ਕਿ ਜਿਹੜਾ ਜਹਾਂਗੀਰ ਦਾ ਪੁੱਤਰ ਖੁਸਰੋ ਹੈ ਇਹ ਮਹਾਰਾਜ ਸੱਚੇ ਪਾਤਸ਼ਾਹ ਦੇ ਕੋਲ ਰਿਹਾ ਹੈ। ਕਰਹੇ ਸ਼ਤਰਤਾ ਗੁਰ ਕੇ ਸਾਥ। ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਨਾਲ ਮਿੱਤਰਤਾ ਹੀ ਕਰਦਾ ਹੈ, ਪ੍ਰੇਮ ਕਰਦਾ ਹੈ, ਜਾਂ ਇਸ ਤਰ੍ਹਾਂ ਕਹਿ ਲਈਏ ਕਿ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇਹਨਾਂ ਦੇ ਪੁੱਤਰ ਨਾਲ ਬੜਾ ਪ੍ਰੇਮ ਕੀਤਾ ਹੈ। ਜਰ ਬਰ ਭਇਓ ਮਲਤ ਜੁਗ ਹਾਥ। ਉਦੋਂ ਸਾਧ ਸੰਗਤ ਜੀ ਆਪਣੇ ਦੋਨੋਂ ਹੱਥ ਮਲਦਾ ਹੈ, ਕੌਣ ਚੰਦੂ ਦੁਸ਼ਟ ਤੇ ਨਾਲ ਈਰਖਾ ਦੀ ਅੱਗ ਅੰਦਰ ਸੜ ਗਿਆ ਹੈ। ਕਹੋ ਸ਼ਾਹੋ ਢਿੱਗ ਛਿਦਰ ਸੋ ਪਾਇਓ। ਕਹਿਣ ਲੱਗਾ ਮੈਨੂੰ ਹੁਣ ਮੌਕਾ ਮਿਲ ਗਿਆ, ਸਮਾਂ ਮਿਲ ਗਿਆ, ਮੈਂ ਬੈਰ ਕੱਢਣਾ ਚਾਹੁੰਦਾ ਸੀ ਕਿਉਂਕਿ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇਹਨਾਂ ਦੀ ਪੁੱਤਰੀ ਦਾ ਰਿਸ਼ਤਾ ਪਰਿਵਾਰ ਨਹੀਂ ਸੀ ਕੀਤਾ। ਦੂਸਰਾ ਕਾਰਨ, ਗਰੀਬ ਨਵਾਜ ਸੱਚੇ ਪਾਤਸ਼ਾਹ ਨੇ ਭਾਈ ਕਾਨ੍ਹਾ ਜਿਹੜਾ ਇਹਦਾ ਤਾਏ ਦਾ ਪੁੱਤ ਸੀ ਉਹਦੀ ਬਾਣੀ ਪਰਵਾਹ ਨਹੀਂ ਕੀਤੀ। ਹੋਰ ਵੀ ਬੜੇ ਕਾਰਨ ਹਨ, ਪ੍ਰਮੁੱਖ ਇਹ ਕਾਰਨ ਹਨ। ਤੀਸਰਾ ਕਾਰਨ ਇਹ ਕਿ ਜਹਾਂਗੀਰ ਦੇ ਭਾਵ ਮੁਹੰਮਦ ਸਾਹਿਬ ਦੇ ਤਾਰੀਫ ਦੇ ਜਿਹੜੇ ਅੱਖਰ ਹਨ ਮਹਾਰਾਜ ਜੀ ਦੇ ਵਿੱਚ ਕਿਉਂ ਨਹੀਂ ਲਿਖੇ ਹਨ। ਰਹੋ ਵਿਚਾਰ, ਕਹਿਣ ਲੱਗਾ ਹੁਣ ਮੈਨੂੰ ਮੌਕਾ ਮਿਲ ਗਿਆ ਹੈ। ਚੰਦੂ ਕਹਿਣ ਲੱਗਾ
ਤੇ ਹੁਣ ਜਾ ਕੇ ਮੈਂ ਜਹਾਂਗੀਰ ਦੇ ਪਾਸ ਫਰਿਆਦ ਕਰਦਾ ਹਾਂ। ਰਿਸੇ ਹਿਰਦੇ ਹੋਏ ਮੁਰ ਮਨ ਪਾਇਓ। ਤੇ ਜਦੋਂ ਮੈਂ ਸਾਰੀ ਵਾਰਤਾ ਨੂੰ ਦੱਸਾਂਗਾ, ਜਹਾਂਗੀਰ ਸੁਣ ਕੇ ਬਹੁਤ ਗੁੱਸੇ ਦੇ ਵਿੱਚ ਹੋਵੇਗਾ, ਜੋ ਫਿਰ ਮੇਰੇ ਮਨ ਦੀ ਮੁਰਾਦ ਹੈ ਉਹ ਪੂਰੀ ਹੋ ਜਾਵੇਗੀ। ਮੈਂ ਕਰ ਰਹੇ ਹੋ ਉਪਾਅ ਘਨੇਰਾ। ਕਹਿਣ ਲੱਗਾ, ਮੈਂ ਬੜੇ ਯਤਨ ਕੀਤੇ, ਬੜੇ ਹੀਲੇ ਕੀਤੇ, ਬੜੇ ਉਪਾਅ ਕੀਤੇ। ਇਸ ਦੁਸ਼ਟ ਨੂੰ ਇਹ ਨਹੀਂ ਪਤਾ ਕਿ ਇੱਥੇ ਖੰਡਾਂ ਬ੍ਰਹਿਮੰਡਾਂ ਦੇ ਮਾਲਕ ਹਨ। ਸਤਿਗੁਰੂ ਨੇ ਬਾਣੀ ਅੰਦਰ ਜ਼ਿਕਰ ਕੀਤਾ ਹੈ, ਕੋਟ ਬ੍ਰਹਿਮੰਡ ਕੋ ਠਾਕੁਰ ਸਵਾਮੀ ਸਰਬ ਜੀਆਂ ਕਾ ਦਾਤਾ ਰੇ, ਪ੍ਰਤ ਪਾਲੈ ਨਿਤ ਸਾਰ ਸੰਭਾਲੈ, ਇਹ ਗੁਣ ਨਹੀਂ ਮੂਰਖ ਜਾਤਾ ਰੇ। ਨਹੀਂ ਵਿਗਾੜ ਸਕਿਓ ਗੁਰ ਕੇਰਾ। ਇਹ ਦੀਨ ਦੁਨੀਆਂ ਦੇ ਮਾਲਕ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਤੰਦੂ ਦੁਸ਼ਟ ਕੀ ਵਿਗਾੜ ਸਕਦਾ ਹੈ। ਸੂਫ ਫਕੀਰ ਮੈਂ ਸ਼ਾਹੋ ਦੀਵਾਨ। ਠੀਕ ਕਹਿਣ ਲੱਗਾ, ਹੰਕਾਰ ਦੇ ਵਿੱਚ ਕਹਿਣ ਲੱਗਾ, ਉਹ ਫਕੀਰ ਹਨ, ਸਾਧੂ ਹਨ, ਤੇ ਮੈਂ ਜਹਾਂਗੀਰ ਬਾਦਸ਼ਾਹ ਦਾ ਦੀਵਾਨ ਹਾਂ। ਅਬ ਲਗ ਸਮ ਕਹਿ ਰਹੀਓ ਮਹਾਨ। ਕਹਿਣ ਲੱਗਾ ਕਿ ਅਜੇ ਤੱਕ ਤੇ ਮੇਰੇ ਬਰਾਬਰ ਸੀ, ਪਰ ਹੁਣ ਮੈਂ ਮਹਾਨ ਬਣ ਜਾਵਾਂਗਾ, ਬਹੁਤ ਵੱਡਾ ਹੋ ਜਾਵਾਂਗਾ। ਸ਼ਤਰ ਸਮੈ ਸਹਿਜ਼ਾਦਾ ਸੋਏ। ਕਿਉਂਕਿ ਜਿਹੜਾ ਖੁਸਰੋ ਹੈ, ਜਹਾਂਗੀਰ ਦਾ ਪੁੱਤਰ ਹੈ, ਉਹ ਸਾਡਾ ਵੈਰੀ ਹੈ। ਤੇ ਧਨ ਦੀਨ ਸਖਾ ਜਿਮ ਹੋਏ। ਇਹਨਾਂ ਨੇ ਉਹਨਾਂ ਦੀ ਧਨ ਦੇ ਕੇ ਮਦਦ ਕੀਤੀ, ਭਾਵ ਨੂੰ ਸੁਖੀ ਕੀਤਾ ਹੈ। ਇਹ ਚੰਦੂ ਆਪਣੇ ਮਨ ਅੰਦਰ ਵਿਚਾਰ ਰਿਹਾ ਹੈ, ਹੁਣ ਸਾਰੀ ਵਾਰਤਾ ਜਾ ਕੇ ਬਾਦਸ਼ਾਹ ਦੇ ਸਨਮੁਖ ਪੇਸ਼ ਕਰੇਗਾ। ਨਿਜੇ ਢਿੱਗ ਰਾਖਿਓ ਤਰਾਸ ਨਾ ਮਾਨਾ। ਕੀ ਕਹਿੰਦਾ ਹੈ ਕਿ ਆਪਣੇ ਪਾਸ ਰੱਖਿਆ ਹੈ, ਕੋਈ ਰਾਜੇ ਦਾ ਪੈ ਨਹੀਂ ਕੀਤਾ, ਡਰ ਨਹੀਂ ਮੰਨਿਆ। ਰਿਸੇ ਸ਼ਾਹੋ ਜਬ ਸੁਨੇ ਹੈ ਕਾਨਾ। ਕਹਿਣ ਲੱਗਾ, ਜਿਹਨੇ ਜਾ ਕੇ ਸਾਰੀ ਵਾਰਤਾ ਦੱਸੀ ਕਿ ਜਦੋਂ ਮੈਂ ਸਾਰੀ ਵਾਰਤਾ ਜਹਾਂਗੀਰ ਬਾਦਸ਼ਾਹ ਨੂੰ ਦੱਸਾਂਗਾ, ਕੰਨਾਂ ਦੇ ਵਿੱਚ ਸੁਣ ਕਰਕੇ ਬਹੁਤ ਕ੍ਰੋਧ ਵਿੱਚ ਆਵੇਗਾ। ਪ੍ਰਾਤ ਹੋਤ ਗਰ ਜਾਮਾ ਪਾਏ। ਕਹਿੰਦੇ ਸਾਧ ਸੰਗਤ ਜੀ, ਅੰਮ੍ਰਿਤ ਵੇਲਾ ਹੋ ਗਿਆ, ਪਾਵ ਦਿਨ ਚੜ ਗਿਆ। ਇਸ ਨੇ ਆਪਣੇ ਸਰੀਰ ਉੱਪਰ ਕੱਪੜੇ ਪਾਏ ਹਨ, ਚੰਦੂ ਦੁਸ਼ਟ ਨੇ। ਗਏ ਮੂੜ ਔਰ ਹਰਖ ਉਪਾਏ। ਭਾਈ ਸਾਹਿਬ ਕਹਿੰਦੇ, ਮੂਰਖ ਬੰਦਾ ਬਹੁਤ ਖੁਸ਼ ਹੈ ਉਹਦੇ ਅੰਦਰ, ਤੇ ਕਹਿੰਦੇ ਜਹਾਂਗੀਰ ਬਾਦਸ਼ਾਹ ਦੇ ਪਾਸ ਚੱਲਣ ਲੱਗਾ ਹੈ। ਤਸਲੀਮਾਤ ਸ਼ਾਹੋ ਸੌਕੀਨ। ਕਹਿੰਦੇ ਜਾ ਕਰਕੇ ਬਹੁਤ ਈਰਖਾ ਦੇ ਸਹਿਤ, ਸਾਰੀ ਸਿਰ ਨਾਮ ਹੁੰਦਾ ਹੈ ਸਾਧ ਸੰਗਤ ਜੀ, ਇਸਲਾਮ ਧਰਮ ਦੇ ਅਨੁਸਾਰ ਇਸ ਚੰਦੂ ਨੇ ਜਾ ਕਰਕੇ ਜਹਾਂਗੀਰ ਬਾਦਸ਼ਾਹ ਨੂੰ ਨਮਸਕਾਰ ਕੀਤੀ ਹੈ, ਸਲਾਮ ਕੀਤੀ ਹੈ। ਚੁਗਲੀ ਉਗਲਨ ਸੋ ਮਤਹੀਨ। ਜਿਹੜਾ ਬੁੱਧੀ ਤੋਂ ਥੋੜ੍ਹਾ ਹੈ, ਥੋੜ੍ਹੀ ਬੁੱਧੀ ਵਾਲਾ ਮੂਰਖ ਚੰਦੂ, ਹੁਣ ਜਿਹੜੀ ਚੁਗਲੀ ਹੈ ਮਹਾਰਾਜ ਸੱਚੇ ਪਾਤਸ਼ਾਹ ਦੀ ਕਰਨ ਲੱਗਾ। ਹੱਥ ਜੋਰ ਕਰ ਬਹੁਰ ਸੁਣਾਵੇ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਹੁਣ ਨਿੰਦਿਆ ਕਰਨ ਲੱਗਾ ਹੈ, ਕਹਿੰਦੇ ਇੰਨਾ ਦੁਸ਼ਟ ਬੰਦਾ ਹੈ, ਦੋਨੋਂ ਹੱਥ ਜੁੜੇ ਹਨ ਜਹਾਂਗੀਰ ਬਾਦਸ਼ਾਹ ਦੇ ਸਨਮੁਖ। ਕੀ ਕਹਿੰਦਾ ਹੈ ਭਾਈ ਸਾਹਿਬ ਦੱਸਦੇ ਹਨ। ਸੋ ਅਰਜਨ ਜਗ ਗੁਰੂ ਕਹਾਵੇ। ਇਹ ਕਹਿਣ ਲੱਗਾ ਕਿ ਜਿਹੜਾ ਗੁਰੂ ਅਰਜਨ ਦੇ ਮਹਾਰਾਜ ਨੂੰ ਸਤਿਕਾਰ ਨਾਲ ਨਾਮ ਨਹੀਂ ਲੈਂਦਾ। ਕਹਿਣ ਲੱਗਾ ਜਿਹੜਾ ਅਰਜਨ ਹੈ, ਆਪਣੇ ਆਪ ਅੰਦਰ ਗੁਰੂ ਅਖਵਾਉਂਦਾ ਹੈ। ਚਹੋ ਦਿਸ਼ੇ ਤੇ ਧਨ ਜਿਸ ਟਿਗ ਆਵੇ। ਜਿਸਦੇ ਪਾਸ ਸਾਰੇ ਹੀ ਪਾਸਿਆਂ ਤੋਂ ਬੜਾ ਧਨ ਆਉਂਦਾ ਹੈ, ਚਾਰਾਂ ਹੀ ਪਾਸਿਆਂ ਤੋਂ। ਤੂੰ ਤੇ ਤਰਾਸ ਨਾ ਕੈਸੇ ਪਾਵੇ। ਤੇ ਤੁਹਾਡੇ ਤੋਂ ਕਿਸੇ ਤਰ੍ਹਾਂ ਦੇ ਨਾਲ ਉਹ ਡਰਦੇ ਨਹੀਂ ਹਨ, ਤੁਹਾਡਾ ਪੈ ਨਹੀਂ ਮੰਨਦੇ ਹਨ। ਨਿਜ ਪੂਜਾ ਅਰ ਧਨ ਕੋ ਦੇਖ। ਕਹਿੰਦੇ ਉਹਨਾਂ ਦੀ ਬੜੀ ਪੂਜਾ ਹੁੰਦੀ ਹੈ, ਬੜਾ ਉਹਨਾਂ ਦੇ ਪਾਸ ਧਨ ਆਉਂਦਾ ਹੈ, ਉਹਨੂੰ ਵੇਖ ਕਰਕੇ। ਜਿਸਕੇ ਔਰ ਹੰਕਾਰ ਵਿਸ਼ੇਖ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਨਿੰਦਿਆ ਕਰ ਰਿਹਾ ਹੈ। ਕਹਿਣ ਲੱਗਾ, ਬਾਦਸ਼ਾਹ ਸਲਾਮ, ਜਿਸ ਕਰਕੇ ਉਹਨਾਂ ਦੇ ਹਿਰਦੇ ਵਿੱਚ ਬੜਾ ਹੰਕਾਰ ਹੈ। ਸਹਿਜ਼ਾਦਾ ਜੋ ਤੁਮਹੇ ਨਕਾਰਿਓ। ਜੋ ਆਪ ਜੀ ਦੇ ਪੁੱਤਰ ਨੂੰ ਭਾਵ ਆਪ ਜੀ ਨੇ ਦੇਸ਼ ਨਿਕਾਲਾ ਦਿੱਤਾ ਹੈ, ਦੇਸ਼ ਵਿੱਚੋਂ ਕੱਢ ਦਿੱਤਾ ਹੈ। ਨਹੀਂ ਕਿਸੇ ਦੇਸ਼ ਕੋ ਆਦਰ ਧਾਰਿਓ। ਤੇ ਦੇਸ਼ ਦੇ ਅੰਦਰ ਕਿਸੇ ਨੇ, ਭਾਵੇਂ ਕੋਈ ਅਮੀਰ ਹੈ, ਭਾਵੇਂ ਕੋਈ ਗਰੀਬ ਹੈ, ਭਾਵੇਂ ਕੋਈ ਛੋਟਾ ਹੈ, ਭਾਵੇਂ ਕੋਈ ਵੱਡਾ ਹੈ, ਕਿਸੇ ਨੇ ਤੁਹਾਡੇ ਪੁੱਤਰ ਦਾ ਆਦਰ ਨਹੀਂ ਕੀਤਾ, ਸਤਿਕਾਰ ਨਹੀਂ ਕੀਤਾ। ਤੁਹਾਡੇ ਵੱਡਾ ਕਿ ਤੁਮ ਸਮਝਾਨ। ਤੇ ਮੈਂ ਇਸ ਤਰ੍ਹਾਂ ਸਮਝਦਾ ਹਾਂ ਕਿ ਉਹ ਜਿਹੜੇ ਹਨ ਆਪਣੇ ਆਪ ਤੁਹਾਡੇ ਤੋਂ ਵੱਡੇ ਹਨ, ਭਾਵ ਆਪ ਜੀ ਦਾ ਉਹ ਸਤਿਕਾਰ ਨਹੀਂ ਕਰਦੇ, ਤੁਹਾਡੇ ਹੁਕਮਾਂ ਦੀ ਉਹਨਾਂ ਨੇ ਪਾਲਣਾ ਨਹੀਂ ਕੀਤੀ। ਪਹੁੰਚਿਓ ਗੁਰ ਅਰਜਨ ਕੇ ਥਾਨ। ਤੇ ਤੁਹਾਡਾ ਜਿਹੜਾ ਪੁੱਤਰ ਖੁਸਰੋ ਹੈ, ਤਰਨ ਤਾਰਨ ਦੀ ਧਰਤੀ ਤੇ ਗੁਰੂ ਅਰਜਨ ਸਾਹਿਬ ਫਕੀਰ ਦੇ ਪਾਸ ਪਹੁੰਚ ਗਿਆ। ਸਾਦਰ ਤਿਸ ਕੋ ਪਾਸ ਉਤਾਰਾ। ਤੇ ਉਹਨਾਂ ਨੇ ਬੜਾ ਆਦਰ ਕੀਤਾ, ਬੜਾ ਸਤਿਕਾਰ ਕੀਤਾ। ਹਮ ਰਾਖੇ ਤੁਝ ਤੀਰ ਉਚਾਰਾ। ਹੁਣ ਗਰੀਬ ਨਵਾਜ਼ ਸੱਚੇ ਪਾਤਸ਼ਾਹ ਦੀ ਨਿੰਦਿਆ ਕਰ ਰਿਹਾ ਹੈ,
ਉਸ ਜਿਹੜੀਆਂ ਗੱਲਾਂ ਆਪਣੇ ਕੋਲੋਂ ਕਹਿ ਰਿਹਾ ਹੈ ਕਿ ਉਹਨਾਂ ਨੇ ਬਚਨ ਕਹੇ ਕਿ ਤੂੰ ਚਿੰਤਾ ਨਾ ਕਰ, ਡਰ ਤੋਂ ਰਹਿਤ ਹੋ ਕੇ ਸਾਡੇ ਪਾਸ ਰਹਿਣਾ ਕਰ। ਹਮਰੋ ਕਹਾ ਕਰੇ ਪਾਤਸ਼ਾਹ, ਤੇ ਇਸ ਤਰ੍ਹਾਂ ਕਹਿੰਦਾ ਹੈ ਕਿ ਜਿਹੜਾ ਜਹਾਂਗੀਰ ਪਾਤਸ਼ਾਹ ਹੈ ਉਹ ਸਾਡਾ ਕੀ ਵਿਗਾੜ ਲਵੇਗਾ। ਨਹਿ ਰਹੀਅਤ ਜੇ ਹੁਕਮ ਕਰਾਹੇ, ਇਸ ਤਰ੍ਹਾਂ ਤੂੰ ਕਿਸੇ ਪ੍ਰਕਾਰ ਦੀ ਕੋਈ ਚਿੰਤਾ ਨਾ ਕਰ, ਚਿੰਤਾ ਨੂੰ ਛੱਡ ਕਰਕੇ ਸਾਡੇ ਪਾਸ ਰਹਿਣਾ ਕਰ। ਕੇਤਕ ਦਿਵਸ ਨਿਕਟ ਸੋ ਰਾਖਿਓ, ਕਿੰਨੇ ਕੁ ਦਿਨ ਤੁਹਾਡੇ ਪੁੱਤਰ ਨੂੰ ਉਸ ਫਕੀਰ ਨੇ ਆਪਣੇ ਸ਼ਰਨ ਦੇ ਅੰਦਰ ਆਪਣੇ ਪਾਸ ਰੱਖਣਾ ਕੀਤਾ। ਸੋ ਨਹਿ ਰਹੀਓ ਚਲਨ ਅਬ ਲਾਖਿਓ, ਕਹਿੰਦੇ ਉਹ ਰਹਿੰਦਾ ਨਹੀਂ ਸੀ ਤੇ ਧੱਕੇ ਦੇ ਨਾਲ ਅਰਜਨ ਫਕੀਰ ਨੇ ਉਹਨਾਂ ਨੂੰ ਰੱਖਣਾ ਕੀਤਾ ਆਪਣੇ ਪਾਸ। ਗਮਨਤ ਕੋ ਬਹੁ ਧਨ ਦੇਹ ਦੀਨਾ, ਪਰ ਜਦੋਂ ਕਹਿੰਦੇ ਤੁਹਾਡਾ ਪੁੱਤਰ ਉੱਥੋਂ ਚਾਲੇ ਪਾਉਂਦਾ ਹੈ ਤੇ ਚੱਲਣ ਲੱਗਿਆ ਨੂੰ ਉਹਨਾਂ ਨੇ ਬਹੁਤ ਸਾਰਾ ਜਿਹੜਾ ਧਨ ਹੈ ਦੇਣਾ ਕੀਤਾ। ਸਗਲ ਰੀਤੇ ਤੇ ਮਦਦ ਕੀਨਾ, ਤੇ ਸਭ ਰੀਤੀਆਂ ਕਰਕੇ, ਸਭ ਢੰਗਾਂ ਕਰਕੇ, ਸਭ ਮਰਿਆਦਾ ਕਰਕੇ ਤੁਹਾਡੇ ਪੁੱਤਰ ਦੀ ਉਹਨਾਂ ਨੇ ਬੜੀ ਮਦਦ ਕੀਤੀ ਹੈ। ਤੁਮਰੋ ਤਰਾਸ ਪਾਏ ਸੋ ਗਏਓ, ਤੇ ਤੁਹਾਡਾ ਡਰ ਪਾ ਕੇ ਤੁਹਾਡਾ ਜਿਹੜਾ ਪੁੱਤਰ ਹੈ ਉਹਨਾਂ ਦੇ ਪਾਸ ਨਹੀਂ ਰਿਹਾ, ਉੱਥੋਂ ਚਲਾ ਗਿਆ। ਗੁਰ ਅਰਜਨ ਹੋਰ ਡਰ ਨਹਿ ਕਿਓ, ਤੇ ਜਿਹੜੇ ਗੁਰੂ ਅਰਜਨ ਦੇਵ ਜੀ ਹਨ ਉਹਨਾਂ ਨੇ ਆਪਣੇ ਹਿਰਦੇ ਵਿੱਚ ਤੁਹਾਡਾ ਪੈ ਨਹੀਂ ਮੰਨਿਆ, ਡਰ ਨਹੀਂ ਮੰਨਿਆ। ਬੜ ਹੰਕਾਰ ਜਨ ਹੋ ਕੇ ਮਾਹੀ, ਜਿਹੜਾ ਚੰਦੂ ਦੁਸ਼ਟ ਹੈ ਬਾਦਸ਼ਾਹ ਦੇ ਸਾਨੂੰ ਫਰਿਆਦ ਕਰਦਾ ਹੈ ਕਿ ਉਹਨਾਂ ਦੇ ਹਿਰਦੇ ਵਿੱਚ ਬੜਾ ਹੰਕਾਰ ਹੈ। ਆਖ ਤਰੇ ਕਿਸ ਆਨਤ ਨਾਹੀ, ਇੱਥੋਂ ਤੱਕ ਕਹਿ ਦਿੱਤਾ ਕਿ ਉਹ ਆਪਣੀ ਅੱਖ ਦੇ ਥੱਲੇ ਕਿਸੇ ਨੂੰ ਲਿਆਉਂਦੇ ਨਹੀਂ ਹਨ, ਭਾਵ ਕਿਸੇ ਦੀ ਪਰਵਾਹ ਨਹੀਂ ਮੰਨਦੇ। ਸਤਿਗੁਰੂ ਨੇ ਤੇ ਬਾਣੀ ਅੰਦਰ ਕਿਹਾ ਹੈ, ਸੰਤਨ ਅਵਰ ਨਾ ਕਾਹੂ ਜਾਨੀ, ਬੇਪਰਵਾਹ ਰੰਗ ਸਦਾ ਰੰਗ ਹਰਕੈ ਜਾਖੋ ਪਾਕ ਸਵਾਮੀ। ਰੱਬ ਦੇ ਪਿਆਰੇ ਕਿਸੇ ਦੀ ਪਰਵਾਹ ਨਹੀਂ ਮੰਨਦੇ ਹਨ। ਤੁਮ ਢਿੱਗ ਆਗੇ ਅਰਜ਼ ਉਚਾਰੀ, ਇਸ ਕਰਕੇ ਮੈਂ ਤੁਹਾਡੇ ਪਾਸ ਆਣ ਕੇ ਹੇ ਬਾਦਸ਼ਾਹ ਸਲਾਮਤ ਇਹ ਫਰਿਆਦ ਕੀਤੀ ਹੈ, ਬੇਨਤੀ ਕੀਤੀ ਹੈ। ਰਾਖੇ ਤਸਕਰ ਸਦਨ ਮਝਾਰੀ, ਤੇ ਨਾਲ ਹੋਰ ਕਹਿ ਰਿਹਾ ਹੈ ਕਿ ਜਿਹੜੇ ਗੁਰੂ ਅਰਜਨ ਦੇਵ ਜੀ ਹਨ, ਗੁਰੂ ਨਾਨਕ ਦੇ ਗੱਦੀ ਦੇ 5ਵੇਂ ਵਾਰਸ ਹਨ, ਬੜੇ ਚੋਰ ਆਪਣੇ ਪਾਸ, ਬੜੇ ਧਾਵੜੇ ਆਪਣੇ ਪਾਸ ਰੱਖਦੇ ਹਨ। ਆਪ ਕਹਾਵਤ ਹੈ ਸਭ ਮਾਹੂ, ਤੇ ਸਾਰਿਆਂ ਦੇ ਪਾਸ ਆਪਣੇ ਆਪ ਨੂੰ ਗੁਰੂ ਅਖਵਾਉਂਦੇ ਹਨ। ਸਭ ਦੇ ਬਡੋ ਸਾਚ ਪਤਸ਼ਾਹੂ, ਤੇ ਸਾਰਿਆਂ ਦੇ ਵਿੱਚ ਆਪਣੇ ਆਪ ਨੂੰ ਸੱਚੇ ਪਾਤਸ਼ਾਹ ਅਖਵਾਉਂਦੇ ਹਨ। ਨਿਜੇ ਖਾਤਰ ਮਹਿ ਕਿਸੂ ਨਾ ਲਿਆਵੈ, ਤੇ ਕਹਿੰਦੇ ਕਿਸੇ ਦੀ ਚਿੰਤਾ ਨਹੀਂ ਕਰਦੇ, ਕਿਸੇ ਦੀ ਪਰਵਾਹ ਨਹੀਂ ਕਰਦੇ ਹਨ। ਵਰਤ ਹੇ ਤਥਾ ਜਥਾ ਮਨ ਭਾਵੈ, ਕਹਿੰਦੇ ਜਿਸ ਤਰ੍ਹਾਂ ਉਹਨਾਂ ਦੇ ਮਨ ਅੰਦਰ ਆਉਂਦੀ ਹੈ ਉਸੇ ਤਰ੍ਹਾਂ ਕਰਦੇ ਹਨ। ਅਗਰ ਸਜਾਏ ਨਹੀਂ ਜੇ ਦੇਵ ਉਹ, ਤੇ ਚੰਦੂ ਕਹਿਣ ਲੱਗਾ ਰਾਜੇ ਨੂੰ, ਜਹਾਂਗੀਰ ਬਾਦਸ਼ਾਹ ਨੂੰ, ਜੇ ਆਪ ਜੀ ਨੇ ਉਹਨਾਂ ਨੂੰ ਕੋਈ ਸਜ਼ਾ ਨਾ ਦਿੱਤੀ। ਢਿੱਗ ਬੁਲਾਏ ਅਜ਼ਮਤ ਕੋ ਲੇਵਹੋ, ਤੇ ਉਹਨਾਂ ਨੂੰ ਆਪਣੇ ਪਾਸ ਬੁਲਾਓ ਤੇ ਉਹਨਾਂ ਦੀਆਂ ਜਿਹੜੀਆਂ ਸ਼ਕਤੀਆਂ ਹਨ ਉਹ ਵੇਖਣਾ ਕਰੋ। ਕਰਾਮਾਤ ਜੇ ਦੇਖਿਓ ਨਾ ਚਾਹੋ, ਜੇਕਰ ਕਿ ਆਪ ਜੀ ਉਹਨਾਂ ਦੇ ਪਾਸੋਂ ਕੋਈ ਕਰਾਮਾਤ, ਕੋਈ ਸ਼ਕਤੀ ਨੂੰ ਨਾ ਹੀ ਵੇਖਣਾ ਚਾਹੁੰਦੇ, ਤੋ ਹਕਾਰ ਹੋ ਆਪਣੇ ਪਾਹੋ, ਤੇ ਉਹਨਾਂ ਨੂੰ ਆਪਣੇ ਪਾਸ ਇਸ ਦਿੱਲੀ ਦੀ ਧਰਤੀ ਤੇ ਆਪ ਜੀ ਬੁਲਾਉਣਾ ਕਰੋ। ਜੇ ਇਸ ਕ੍ਰਿਤ ਕੋ ਤੁਮ ਮਨ ਜਾਣ, ਜੇ ਤੁਸੀਂ ਇਸ ਕੰਮ ਨੂੰ ਆਪਣੇ ਮਨ ਅੰਦਰ ਜਾਣ ਕਰਕੇ, ਨਹੀਂ ਹਿਤਾਰਕ ਦੇਹੋ ਮਹਾਨ, ਪਰ ਜੇ ਕਰਕੇ ਉਹਨਾਂ ਨੂੰ ਆਪ ਜੀ ਨੇ ਰੋਕਣਾ ਨਾ ਕੀਤਾ, ਨਿਰਭੈ ਹੋਏ ਬਹੁ ਕਰੇ ਕੁਕਾਜ, ਤੇ ਬੜਾ ਜਿਹੜਾ ਦੁਸ਼ਟ ਚੰਦੂ ਕਹਿਣ ਲੱਗਾ ਕਿ ਉਹ ਡਰ ਤੋਂ ਰਹਿਤ ਹੋ ਕੇ ਬਹੁਤ ਭੈੜੇ ਕੰਮ ਕਰਨਗੇ। ਤਸਕਰ ਆਦ ਲਗਾਏ ਸੋ ਰਾਜ, ਉਹਨਾਂ ਦੇ ਪਾਸ ਪਾਵ ਤੁਹਾਡੇ ਰਾਜ ਭਾਗ ਅੰਦਰ ਬੜੇ ਚੋਰ ਲਾ ਦੇਣਗੇ, ਤੁਹਾਡੇ ਰਾਜ ਭਾਗ ਨੂੰ ਖਤਰਾ ਹੋ ਜਾਵੇਗਾ। ਜਯੋ ਤੁਮ ਛਿਮਾ ਕਰੋ ਲਖ ਪੀਰ, ਇਸ ਵਕਤ ਚੰਦੂ ਦੁਸ਼ਟ ਕਹਿਣ ਲੱਗਾ ਹੈ ਜਹਾਂਗੀਰ ਬਾਦਸ਼ਾਹ, ਜੇ ਕਰਕੇ ਤੁਸੀਂ ਉਹਨਾਂ ਨੂੰ ਛੱਡ ਦਿੱਤਾ, ਗੁਰਬਤ ਹੈ ਤਰ ਤੀਰ, ਉਹ ਬਹੁਤ ਹੰਕਾਰੀ ਹੋ ਜਾਣਗੇ ਹਿਰਦੇ ਦੇ ਅੰਦਰ। ਸ੍ਰੀ ਨਾਨਕ ਸਮਕ੍ਰਿਤ ਨਾ ਤਿੰਨ ਕੋ, ਕਿੰਨਾ ਦੁਸ਼ਟ ਹੈ ਕਹਿਣ ਲੱਗਾ ਕਿ ਉਹਨਾਂ ਦੇ ਜਿਹੜੇ ਕਰਤੱਵ ਹਨ ਉਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਵਰਗੇ ਨਹੀਂ ਹਨ, ਕਿਉਂਕਿ ਈਰਖਾ ਹੈ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਨੇ ਬੇਅੰਤ ਬਾਣੀ ਉਚਾਰੀ ਲੁਕਾਈ ਦੇ ਭਲੇ ਵਾਸਤੇ, ਭਾਵੇਂ ਸਾਧ ਸੰਗਤ ਜੀ ਸੁਖਮਨੀ ਸਾਹਿਬ ਦੀ ਬਾਣੀ ਹੈ, ਇਹਦਾ ਵੀ ਇੱਕ ਬਹੁਤ ਵੱਡਾ ਮਹਾਤਮ ਹੈ। ਇਹ ਬਾਣੀ ਵੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਉਚਾਰੀ ਹੈ। ਗੁਰੂ ਕੀ ਸੰਗਤ ਨੇ ਬੇਨਤੀ ਕੀਤੀ, ਮਹਾਰਾਜ ਐਸੀ ਕੋਈ ਬਾਣੀ ਉਚਾਰੋ
ਜਿਸ ਨੂੰ ਪੜ੍ਹਨ ਕਰਕੇ ਦਿਨ ਅਤੇ ਰਾਤ ਸਫਲ ਹੋ ਜਾਵੇ। ਉਸ ਵਕਤ ਗਰੀਬ ਨਵਾਜ਼ ਨੇ ਸਾਧ ਸੰਗਤ ਜੀ ਇਹ ਜਿਹੜੀ ਸੁਖਮਣੀ ਸਾਹਿਬ ਦੀ ਬਾਣੀ ਹੈ ਉਚਾਰੀ ਹੈ, ਨਾਲ ਹੁਕਮ ਕੀਤਾ ਕਿ ਜਿਹੜਾ ਵੀ ਗੁਰਸਿੱਖ ਮਾਈ ਭਾਈ ਸ਼ਰਧਾ ਦੇ ਨਾਲ ਇਸ ਬਾਣੀ ਨੂੰ ਪੜ੍ਹੇਗਾ ਉਸ ਪ੍ਰਾਣੀ ਦੇ, ਉਸ ਗੁਰਸਿੱਖ ਦੇ, ਉਸ ਮਾਈ ਦੇ ਭਾਈ ਦੇ ਰਾਤ ਅਤੇ ਦਿਨ ਦੇ 24,000 ਸਵਾਸ ਜਿਹੜੇ ਨੇ ਸਫਲ ਹੋ ਜਾਣਗੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਬਹੁਤ ਵੱਡੀਆਂ ਬਰਕਤਾਂ ਕੀਤੀਆਂ, ਬਹੁਤ ਵੱਡੀਆਂ ਬਖਸ਼ਿਸ਼ਾਂ ਕੀਤੀਆਂ, ਰਹਿਮਤਾਂ ਕੀਤੀਆਂ। ਸਾਧ ਸੰਗਤ ਜੀ, ਭੱਟਾ ਨੂੰ ਸਰਾਫ ਹੋ ਗਿਆ ਸੀ। ਭੱਟਾ ਨੇ ਸਵਈਆਂ ਦਾ ਜ਼ਿਕਰ ਕੀਤਾ ਹੈ ਕਿ ਅਸੀਂ ਬਹੁਤ ਲੰਮੇ ਸਮੇਂ ਸੰਸਾਰ 'ਤੇ ਵਿਚਰੇ, ਕਿਨੈ ਨਾ ਪਰਚੋ ਗਾਇਓ, ਸਾਡੀ ਕਿਸੇ ਨੇ ਫਰਿਆਦ ਨਹੀਂ ਸੁਣੀ, ਕਿਸੇ ਨੇ ਸਾਡੀ ਬੇਨਤੀ ਨਹੀਂ ਸੁਣੀ। ਜੇ ਬੇਨਤੀ ਸੁਣੀ ਤਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ, ਜਿਹਨੇ ਭੱਟਾ ਨੇ ਸੁਰੀਏ ਉਚਾਰੇ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਵਡਿਆਈ ਦੇ, ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਵਡਿਆਈ ਦੇ, ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੀ ਵਡਿਆਈ ਦੇ, ਗੁਰੂ ਰਾਮਦਾਸ ਮਹਾਰਾਜ ਜੀ ਦੀ ਵਡਿਆਈ ਦੇ ਅਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਵਡਿਆਈ ਦੇ। ਇਹ ਸਾਰੀ ਜਿਹੜੀ ਬਖਸ਼ਿਸ਼ ਭੱਟਾ ਅਤੇ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਕੀਤੀ ਹੈ। ਰਹੋ ਵਿਚਾਰ, ਗਰੀਬ ਨਵਾਜ਼ ਸੱਚੇ ਪਾਤਸ਼ਾਹ ਮਹਾਰਾਜ ਜੀ ਬਹੁਤ ਵੱਡੇ ਪਰਉਪਕਾਰੀ ਹਨ। ਗਰੀਬ ਨਵਾਜ਼ ਜੀ ਦੀ ਉਮਰ ਛੋਟੀ ਹੈ, ਉਸ ਵਕਤ ਸਾਧ ਸੰਗਤ ਜੀ ਗੁਰੂ ਅਮਰਦਾਸ ਮਹਾਰਾਜ ਤਖ਼ਤ 'ਤੇ ਸਭਾਏਮਾਨ ਹਨ। ਗਰੀਬ ਨਵਾਜ਼ ਸੋਨੇ ਪਲੰਘੇ 'ਤੇ ਬੈਠੇ ਨੇ, ਗੁਰੂ ਅਰਜਨ ਦੇਵ ਮਹਾਰਾਜ ਅਜੇ ਬਾਲਕ ਸਰੂਪ ਅੰਦਰ ਹਨ ਅਤੇ ਆਣ ਕਰਕੇ ਗਰੀਬ ਨਵਾਜ਼ ਦੇ ਪਲੰਘੇ ਨੂੰ ਹਿਲਾਉਣਾ ਕੀਤਾ। ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਵਚਨ ਨਿਕਲੇ, ਕੌਣ ਪ੍ਰਗਟਿਓ ਪੁਰਖ ਅਵਤਾਰੀ, ਜਿਨ ਮੰਜੀ ਹਿਲਾਈ ਸਾਰੀ। ਕਿਹੜਾ ਅਗੰਮੀ ਪੁਰਸ਼ ਹੈ, ਕਿਹੜੀ ਰੱਬੀ ਜੋਤ ਹੈ? ਬੀਬੀ ਭਾਨੀ ਜੀ ਦੌੜ ਕੇ ਆਉਂਦੀ, ਮਹਾਰਾਜ ਇਹ ਆਪ ਜੀ ਦਾ ਹੀ ਦੋਤ ਰਾਹ ਹੈ। ਫਿਰ ਗਰੀਬ ਨਵਾਜ਼ ਨੇ ਵਚਨ ਕੀਤੇ, ਦੋਹਿਤਾ ਬਾਣੀ ਕਾ ਬੋਹਿਥਾ, ਸਾਡਾ ਇਹ ਦੋਤਾ ਗੁਰਬਾਣੀ ਦਾ ਸਹਾਜ ਰਚੇਗਾ। ਗਰੀਬ ਨਵਾਜ਼ ਨੇ ਲੁਕਾਈ ਦੇ ਭਲੇ ਵਾਸਤੇ ਸਾਧ ਸੰਗਤ ਜੀ ਬੜੀ ਬਾਣੀ ਉਚਾਰੀ ਹੈ। ਧਰੇ ਈਰਖਾ ਕਪਟੀ ਮਨ ਕੋ, ਦੂਸਰੇ ਪਾਸੇ ਕਹਿੰਦੇ ਜਿਹੜਾ ਚੰਦੂ ਹੈ, ਕਪਟੀ ਹੈ, ਈਰਖਾਲੂ ਹੈ, ਮਨ ਅੰਦਰ ਬੜੇ ਕਪਟ ਧਾਰਦਾ ਹੈ, ਬਹੁਤ ਈਰਖਾ ਕਰਦਾ ਹੈ। ਸੁਰਬੀ ਪੁੱਠਿਓ ਨਾ ਪਹੁੰਚਿਓ ਤਹਾਂ, ਕਿਉਂਕਿ ਸਾਧ ਸੰਗਤ ਜੀ ਸੁਰਬੀ ਨੂੰ ਭੇਜਿਆ ਸੀ ਅਤੇ ਜਦੋਂ ਸੁਰਬੀ ਚੜ੍ਹ ਕੇ ਆਇਆ ਨਾ, ਪ੍ਰਿਥੀ ਚੰਦ ਦੇ ਕਹਿਣ ਦੇ ਨਾਲ ਚੰਦੂ ਦਾ ਥਾਪੜਾ ਹੈ। ਗੁਰੂ ਕੇ ਸਿੱਖਾਂ ਨੇ ਮਹਾਰਾਜ ਜੀ ਦੇ ਚਰਨਾਂ ਅੰਦਰ ਬੇਨਤੀ ਕੀਤੀ, ਮਹਾਰਾਜ ਸੁਰਬੀ ਜਿਹੜਾ ਹੈ ਚੜ੍ਹ ਕੇ ਆ ਰਿਹਾ ਹੈ, ਆਪਾਂ ਨੂੰ ਕੁਝ ਕਰਨਾ ਚਾਹੀਦਾ ਹੈ। ਮਹਾਰਾਜ ਕਹਿੰਦੇ, ਦੱਸੋ ਸਿੱਖੋ ਕੀ ਕਰੀਏ? ਕਿਸੇ ਸਿੱਖ ਨੇ ਬੇਨਤੀ ਕੀਤੀ, ਮਹਾਰਾਜ ਜਹਾਂਗੀਰ ਨੂੰ ਚਿੱਠੀ ਲਿਖੀਏ। ਕਿਸੇ ਸਿੱਖ ਨੇ ਕਿਹਾ, ਮਹਾਰਾਜ ਆਪਾਂ ਪ੍ਰਬੰਧ ਕਰੀਏ। ਅਤੇ ਗਰੀਬ ਨਵਾਜ਼ ਕਹਿੰਦੇ, ਨਹੀਂ, ਮੈਂ ਸਭ ਕੁਝ ਛੋੜ, ਪ੍ਰਭ ਤੂੰ ਹੀ ਤੇ ਆਇਆ, ਮੈਨੂੰ ਤੇ ਉਸ ਪਰਮੇਸ਼ੁਰ 'ਤੇ ਆਸ ਹੈ, ਪਰਮੇਸ਼ੁਰ 'ਤੇ ਭਰੋਸਾ ਹੈ। ਅਤੇ ਸਾਧ ਸੰਗਤ ਜੀ ਉਹਦੀ ਮੌਤ ਹੋ ਜਾਂਦੀ ਸੀ। ਸੁਲਹੀ ਤੇ ਨਾਰਾਇਣ ਰਾਖ, ਸੁਲਹੀ ਕਾ ਹਾਥ ਕਹੀ ਨਾ ਪਹੁੰਚੇ, ਸੁਲਹੀ ਹੁਆ ਮੁਆ ਨਾ ਪਾਕ। ਇਸਲਾਮ ਧਰਮ ਦੇ ਅੰਦਰ ਮਨੁੱਖ ਨੂੰ ਦਫਨਾਉਂਦੇ ਹਨ। ਜਿਹੜਾ ਬੰਦਾ ਅੱਗ ਦੀ ਭੇਟ ਹੋ ਜਾਂਦਾ ਹੈ ਉਹਨੂੰ ਨਾਪਾਕ ਅਪਵਿੱਤਰ ਮੰਨਦੇ ਹਨ। ਸੁਲਹੀ ਜਿਹੜਾ ਹੈ ਹੰਕਾਰੀ ਹੈ, ਸਾਧ ਸੰਗਤ ਜੀ ਪੱਖੇ ਦੇ ਅੰਦਰ ਸੜ ਕੇ ਸਵਾਹ ਹੁੰਦਾ ਹੈ। ਉੱਥੇ ਵੀ ਮਹਾਰਾਜ ਜੀ ਨੇ ਸ਼ੁਕਰਾਨੇ ਦਾ ਵਚਨ, ਸ਼ੁਕਰਾਨੇ ਦਾ ਸ਼ਬਦ ਉਚਾਰਿਆ ਕਿ ਸੁਲਹੀ ਤੋਂ ਰੱਖਣ ਵਾਲਾ ਸਾਨੂੰ ਪਰਮੇਸ਼ੁਰ ਹੈ। ਅਤੇ ਸਮਾਂ ਆਉਂਦਾ ਹੈ, ਗਰੀਬ ਨਵਾਜ਼ ਨੇ ਤੱਤੀ ਤਵੀ 'ਤੇ ਬੈਠ ਕੇ ਵੀ ਪਾਣਾ ਮੰਨਿਆ। ਇਹ ਸਾਰੇ ਪ੍ਰਸੰਗ ਆਪਾਂ ਜਿਹੜੇ ਸਾਧ ਸੰਗਤ ਜੀ ਸੁਣਨੇ ਹਨ ਇਸ ਕਥਾ ਦੇ ਰਾਹੀਂ। ਅਤੇ ਗਰੀਬ ਨਵਾਜ਼ ਸੱਚੇ ਪਾਤਸ਼ਾਹ ਮਹਾਰਾਜ ਬੜੇ ਦਿਆਲੂ ਹਨ। ਤਿਸੇ ਪਿੱਛੇ ਗੁਰੂ ਗੁਰਬਿਓ ਮਹਾ, ਇਹ ਜਿਹੜਾ ਦੁਸ਼ਟ ਚੰਦੂ ਕਹਿਣ ਲੱਗਾ ਕਿ ਬਹੁਤ ਹੰਕਾਰੀ ਹਨ, ਹਜ਼ਰਤ ਜੇ ਡਰ ਹੋਵੇ ਨਾ ਤੁਮਾਰਾ। ਹਜ਼ਰਤ ਨਾਮ ਹੁੰਦਾ ਹੈ ਰਾਜੇ ਦਾ, ਬਾਦਸ਼ਾਹ ਦਾ। ਦੀਵਾਨ ਚੰਦੂ ਕਹਿਣ ਲੱਗਾ, ਹੇ ਰਾਜਨ, ਇਹ ਜਹਾਂਗੀਰ ਬਾਦਸ਼ਾਹ, ਜੇ ਤੁਹਾਡਾ ਡਰ ਉਹਨਾਂ ਨੇ ਨਾ ਧਾਰਿਆ। ਹੋਏ ਰਾਜ ਮਹਿ ਬਹੁਤ ਬਿਗਾਰਾ, ਤੁਹਾਡਾ ਰਾਜ ਭਾਗ ਜਿਹੜਾ ਹੈ ਖਤਰੇ ਅੰਦਰ ਚਲਾ ਜਾਏਗਾ। ਹੈਰਾਨੀ ਦੀ ਗੱਲ ਇਹ ਹੈ, ਅੱਜ ਇਹ ਚੰਦੂ ਦੇ ਜਿਹੜਾ ਹੈ ਜਹਾਂਗੀਰ ਬਾਦਸ਼ਾਹ ਦੀਆਂ ਫਰਿਆਦਾਂ ਕਰਦਾ ਹੈ ਮਹਾਰਾਜ ਜੀ ਦੀ ਈਰਖਾ ਕਰਕੇ। ਇੱਕ ਸਮਾਂ ਆਉਂਦਾ ਹੈ ਜਦੋਂ ਤਿਲਕ ਅਤੇ ਜੰਜੂ ਖਤਰੇ ਵਿੱਚ ਹੁੰਦਾ ਹੈ, ਉਦੋਂ ਕਸ਼ਮੀਰੀ ਪੰਡਿਤ ਅਨੰਦਪੁਰ ਸਾਹਿਬ ਦੀ ਧਰਤੀ 'ਤੇ ਆਉਂਦੇ ਨੇ। ਜੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਸ਼ਹਾਦਤ ਨਾ ਦਿੰਦੇ ਤਾਂ ਸਾਧ ਸੰਗਤ ਜੀ ਤਿਲਕ ਜਿਹੜਾ ਸੀ ਬਚਣਾ ਨਹੀਂ ਸੀ, ਮੰਦਰਾਂ ਦੇ ਅੰਦਰ ਟਲ ਜਿਹੜੇ ਸੀ ਖੜਕਣੇ ਨਹੀਂ ਸਨ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਦੀ ਬਹੁਤ ਵੱਡੀ ਸ਼ਹਾਦਤ ਹੈ ਤਿਲਕ ਅਤੇ ਜੰਜੂ ਦੇ ਵਾਸਤੇ।
रहो विचार। इते याद क पापी बहु कहियो। इस तरह कहते इस पापी ने दुष्ट ने महाराज सचे पातशाह के परछाए बहुत जड़ी ईरखा के बोल सन कबोल सन जेड़े कहे हन। साच तुरक पत ने चित लहियो। दूसरे पासे जेड़ा राजा जहांगीर है बादशाह है सारी वार्ता नु अपने मन अंदर लिया है। नित प्रत दिन की आए कठाई। निधा प्रति सात संगत जी जो कहता है चंदू उस मनता है। मैं अब लो नह कछु जनाई। कह लगा कि चंदू की अजे तक मैं उना दिया बहुतियां गल्लां आप जी नु दसियां नहीं हन। निज दीवान पापी संग कहियो। कहिंदे दीवान चंदू पापी दुष्ट ने जहांगीर बादशाह दे ताई सारी फरियाद कीती। केतक डंग उचित तै लहियो। हे बादशाह जी कुछ ना कुछ ते दंड उन्हां नूं देना करो सजा देना करो। जेतक देह लिखो परवाना। ते आप जी मेरी फरियाद नूं सुनो आप जी चिट्ठी लिखो किसी मनुख नूं भेज के उन्हां नूं इत्थे बुलाउणा करो। आवे आप चल के इस थाना। ते चल करके तरन तारन साहिब दी धरती तों इस दिल्ली की धरती ते आना करे। दुष्ट सच मने मत बिचलाई। इस तरह जेड़ा दुष्ट ये जेड़ा सच नाम हुंदा है दीवान इसने जेड़ी राजे दी जहांगीर दी बुद्धि जेड़ी है उल्ट करवा दिते। उचितान चित सकल बिसराई। ते जेड़ी चंगी बुद्धि सी सारी उदी पला दिती विसार दिती। जिनकी तरत सतत लख पीर। उदों साध संगत जी ये जहांगीर बादशाह दे पास बड़ी फौज है। दंड चाहे मूर्ख तिन तीर। ते गरीब नवाज सच्चे पातशाह महाराज जी तो पास कहिंदे दो जां एक लख रुपया ये चंदू दे दीवान दे कहिंदे। हुण जिहड़ी चिट्ठी है जहांगीर बादशाह लिख करके पंजाब दी धरती वल भेजण लगे हन। धन दो लख दीजी अहे आए। ये चंदू कह रहा है कि गुरु अर्जन देव जी दे पास बड़ा धन है आप जी इन्हां नूं सजा लाओ उन्हां दे पासों जां एक लख जां दो लख साध संगत जी उन्हां अंदर बहुत समा जिहड़ा है लंघ चुकिया है। उदों लख दी बड़ी कीमत सी। ते चंदू कह रहा है कि इन्ना जिहड़ा डंड है आप जी उन्हां नूं लाउणा करो। तुमने कीनस बात बजाई। इस तरह जिहड़ी सारी वार्ता है दसना कीती है। सहजादा जो हम हो निकारियो। जो आप जी ने अपने पुत्र खुसरो नूं देश निकाला दिता है देश विचों कढ़िया है। रिप समान उर मह निरधारियो। कहिंदे ओह वैरी हन ते तुहाडा जिहड़े पुत्र भी वैरी सी ते गुरु जिहड़ा अर्जन देव है ओह भी वैरी है उन्हां ने पनाह दित्ती है। टिकन दयो नह निकट सो काहू। इस करके किसी भी ढंग दे नाल उन्हां नूं उत्थे रहण ना दियो। तुम धन दीनस राखियो पाहू। ते धन दे करके तुहाडे सहजादे नूं उन्हां ने अपने पास रखना कीता। आयस जहांगीर की लै के। उदों साध संगत जी जहांगीर बादशाह दा हुक्म होया आग्या हुई लै करके। चंदू दुष्ट लिखियो बिद कह कह। चंदू जिहड़ा दुष्ट है उन्हें आग्या करवा ली है महाराज ना ईरखा करदा है। हुण जिहड़ी चिट्ठी है उस आसंगत जी दिखन लगा है। शाहो कहे को दस गुण रिस को। ते कहिंदा जिहड़ा शाहो है उहदे अंदर दस गुणा जिहड़ी ईरखा है गुस्सा है वधिया है। लिखियो कठोर हुक्म गुर दिस को। दूसरे पासे गुरु अर्जन देव महाराज जी दे वल बहुत गुस्से दे अंदर आण करके चिट्ठी जिहड़ी है लिखाउण लगा है। अहदी को निज निकट हकारा। इन्हें अपने एक मंत्री नूं इसने अपने कोल सदना कीता। तिन पर शाहो क्रोध बढ़ धारा। उहदे ताई उस मंत्री दे ताई बहुत गुस्से दे अंदर जहांगीर बादशाह ने वचन कहे बोल कहे। गौ परवाना गमनो दूरन। ये जिहड़ी चिट्ठी है लै करके जा ते बड़ी छेती दे नाल तूं तरन तारन दी धरती गुरु अर्जन देव पास जाना कर। लिहो दोए लाख दर्ब कर पूरन। ते जिहड़ा 2 लाख रुपया है चिट्ठी दे करके उन्हां दे पासों छेती लेना है। जाहो सुधासर हुक्म प्रकाश। सुधासव नाम हुंदा है अमृतसर साहिब दी धरती दा।
ਤੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਜਾਓ ਤੇ ਉਹਨਾਂ ਦੇ ਪਾਸੋਂ ਮਾਇਆ ਲੈਣਾ ਕਰੋ। ਲਿਓ ਸਭ ਕਿਛੇ ਸ੍ਰੀ ਅਰਜਨ ਪਾਸ, ਸਾਰਾ ਜਿਹੜਾ ਧਨ ਹੈ ਉਹਨਾਂ ਦੇ ਪਾਸੋਂ ਲੈ ਲੈਣਾ ਕਰਿਓ। ਮੇਰੇ ਦੁੱਲ ਨਾ ਬੋਲੋ ਲਿਓ ਧਨ ਰਾਸੀ। ਤੇ ਚੰਦੂ ਕੀ ਕਹਿਣ ਲੱਗਾ ਉਸਨੂੰ ਨਾਲ ਜਹਾਂਗੀਰ ਹੈ ਕਿ ਮਿੱਠੇ ਬੋਲ ਨਹੀਂ ਬੋਲਣੇ, ਧਨ ਲੈ ਕਰਕੇ ਵੀ ਉਹਨਾਂ ਨੂੰ ਕੌੜੇ ਸ਼ਬਦ ਹੀ ਕਹਿਣੇ ਹਨ। ਨਾਹੀ ਤਾਂ ਆਨ ਹੋ ਹਜ਼ਰਤ ਪਾਸੀ। ਜੇ ਕਰਕੇ ਉਹ ਧਨ ਨਾ ਦੇਣ ਤੇ ਚੰਦੂ ਕਹਿਣ ਲੱਗਾ ਉਸ ਮੰਤਰੀ ਨੂੰ ਕਿ ਉਹਨਾਂ ਨੂੰ ਇਸ ਜਹਾਂਗੀਰ ਬਾਦਸ਼ਾਹ ਦੇ ਪਾਸ ਲੈ ਕੇ ਆਇਓ। ਅਬਰ ਕਿਸੂ ਕੋ ਕਹਿਓ ਨਾ ਕੀ ਜਹੇ। ਤੇ ਕੋਈ ਵੀ ਤੁਹਾਨੂੰ ਕੁਝ ਕਵੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਕਿਸੇ ਦੀ ਗੱਲ ਤੁਸੀਂ ਮੰਨਣੀ ਨਹੀਂ ਹੈ। ਗਮਨ ਹੋ ਅਬ ਹੇ ਛਿਪਰ ਬਹੁ ਚੀਜ਼ ਹੈ। ਬੜੀ ਛੇਤੀ ਦੇ ਨਾਲ ਇੱਥੋਂ ਚਾਲੇ ਪਾਓ ਤੇ ਛੇਤੀ ਜਾ ਕਰਕੇ ਉੱਥੇ ਪਹੁੰਚਣਾ ਕਰੋ। ਚਲਿਓ ਅਹਿਦੀ ਦੇ ਪ੍ਰਵਾਨਾ। ਜਿਹੜਾ ਮੰਤਰੀ ਹੈ ਲੈ ਕਰਕੇ ਚਿੱਠੀ ਸਾਧ ਸੰਗਤ ਜੀ ਚੱਲ ਪਿਆ ਹੈ ਦਿੱਲੀ ਦੀ ਧਰਤੀ ਤੋਂ। ਪਿੱਛੇ ਹੋਰ ਪਾਪੀ ਹਰ ਖਾਨਾ। ਦੂਸਰੇ ਪਾਸੇ ਕਹਿੰਦਾ ਜਿਹੜੇ ਦੁਸ਼ਟ ਪਾਪੀ ਹੈ ਚੰਦੂ ਬਹੁਤ ਹਿਰਦੇ ਵਿੱਚ ਖੁਸ਼ ਹੋਇਆ। ਬੀਤੇ ਸੰਗਤ ਕਰਦ ਉਪਾਊ। ਕਹਿਣ ਲੱਗਾ ਕਿ ਮੈਨੂੰ ਬਹੁਤ ਸਾਲ ਬਤੀਤ ਹੋ ਗਏ ਹਨ ਉਪਾਊ ਮੈਨੂੰ ਯਤਨ ਕਰਦਿਆਂ ਨੂੰ, ਭਾਵ ਕਿਸ ਢੰਗ ਦੇ ਨਾਲ ਮੈਂ ਗੁਰੂ ਅਰਜਨ ਦੇਵ ਨੂੰ ਸਜ਼ਾ ਦੇਵਾਂ। ਇਹ ਦੁਖੀ ਤਾਂ ਸੀ ਕਿਉਂਕਿ ਇਹਦੀ ਪੁੱਤਰੀ ਦਾ ਜਿਹੜਾ ਰਿਸ਼ਤਾ ਸੀ ਗਰੀਬ ਨਿਵਾਜ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਪਰਵਾਹ ਨਹੀਂ ਸੀ ਕੀਤਾ। ਕਹਿਣ ਲੱਗਾ ਬਹੁਤ ਸਾਲ ਹੋ ਗਏ ਮੈਨੂੰ, ਹੁਣ ਮੇਰਾ ਜਿਹੜਾ ਦਾਅ ਹੈ ਲੱਗ ਗਿਆ ਹੈ। ਅਬ ਕੁਛ ਲਾਗਿਓ ਮੇਰੋ ਦਾਊ। ਕਹਿੰਦੇ ਹੁਣ ਕੁਛ ਮੇਰਾ ਜਿਹੜਾ ਦਾਅ ਹੈ ਲੱਗਾ ਹੈ। ਲੈ ਹੋ ਬੈਰ ਦਿਓ ਦੁੱਖ ਤੈਸੇ। ਕਹਿਣ ਲੱਗਾ ਹੁਣ ਮੈਂ ਆਪਣਾ ਜਿਹੜਾ ਪਲਟਾ ਹੈ ਆਪਣਾ ਜਿਹੜਾ ਵੈਰ ਹੈ ਹੁਣ ਉਸੇ ਤਰ੍ਹਾਂ ਕੱਢਾਂਗਾ। ਸੁਦਾ ਮੋਹੇ ਸੰਗਟ ਲਹਿ ਜੈਸੇ। ਇਸ ਤਰ੍ਹਾਂ ਮੇਰੀ ਪੁੱਤਰੀ ਜਿਹੜੀ ਹੈ ਉਹਦਾ ਵਿਆਹ ਨਹੀਂ ਹੋਇਆ ਸਾਧ ਸੰਗਤ ਜੀ, ਇਹ ਬੜਾ ਦੁਖੀ ਹੋ ਰਿਹਾ ਹੈ ਆਪਣੀ ਧੀ ਨੂੰ ਵੇਖ ਕੇ। ਕਹਿਣ ਲੱਗਾ ਮੇਰੀ ਧੀ ਬੜੀ ਦੁਖੀ ਹੈ ਹੁਣ ਮੈਂ ਬਦਲਾ ਲਵਾਂਗਾ। ਨਹਿ ਪੈ ਘੜਿਓ ਨਾ ਲੀਨ ਸਗਾਈ। ਕਹਿੰਦੇ ਇਸ ਤਰ੍ਹਾਂ ਮੈਂ ਸੁਨੇਹਾ ਭੇਜਿਆ ਬ੍ਰਾਹਮਣ ਭੇਜੇ ਨਾਈ ਭੇਜੇ ਪਰ ਮੇਰੀ ਧੀ ਦਾ ਮੇਰੀ ਪੁੱਤਰੀ ਦਾ ਇਹਨਾਂ ਨੇ ਰਿਸ਼ਤਾ ਨਹੀਂ ਪ੍ਰਵਾਨ ਕੀਤਾ। ਕਰ ਬੇਨਤੀ ਭੀ ਮੋਹੇ ਬਿਠਾਈ। ਤੇ ਸਾਰੀ ਜਿਹੜੀ ਮੇਰੀ ਬੇਨਤੀ ਸੀ ਇਹਨਾਂ ਨੇ ਵਾਪਸ ਮੋੜ ਦਿੱਤੀ, ਪਾ ਮੇਰੇ ਬੋਲ ਵੀ ਇਹਨਾਂ ਨੇ ਮੰਨੇ। ਲਾਗੀ ਆ ਬਲਾਓ ਆਂਚ ਨਾ ਤਾਤੀ। ਕਹਿਣ ਲੱਗਿਆ ਕਿ ਅਜੇ ਤੱਕ ਤੱਤੀ ਵਾਹ ਨਹੀਂ ਲੱਗੀ। ਬੈਠ ਰਹੀ ਹੋ ਕਰ ਸੀਤਲ ਛਾਤੀ। ਪਰ ਜਦੋਂ ਮੈਂ ਘਰ ਅੰਦਰ ਵੇਖਦਾ ਹਾਂ ਆਪਣੀ ਧੀ ਨੂੰ ਤੇ ਮੇਰਾ ਹਿਰਦਾ ਜਿਹੜਾ ਹੈ ਤਪ ਉੱਠਦਾ ਹੈ। ਕਰਦ ਰਹਿਓ ਮੈਂ ਯਤਨ ਕਨੇਰੇ। ਬਹੁਤ ਮੈਂ ਯਤਨ ਕੀਤੇ ਬੜੇ ਹਿੱਲੇ ਕੀਤੇ ਬੜੇ ਵਸੀਲੇ ਕੀਤੇ। ਕਿਨਕੇ ਸੰਕਟ ਗਇਓ ਨਾ ਨੇਰੇ। ਪਰ ਮੇਰੀ ਜਿਹੜੀ ਧੀ ਦਾ ਦੁੱਖ ਸੀ ਉਹ ਦੂਰ ਨਹੀਂ ਹੋਇਆ, ਪਾਪ ਦਾ ਵਿਆਹ ਵੀ ਹੋਇਆ। ਖਤਰਨ ਬਿਖੈ ਲਾਜ ਮਮ ਖੋਈ। ਖਤਰੀਆਂ ਦੇ ਕੁੱਲ ਅੰਦਰ ਮੇਰੀ ਜਿਹੜੀ ਲੱਜਾ ਇੱਜ਼ਤ ਹੈ ਸਾਰੀ ਖਤਮ ਹੋ ਗਈ। ਕਰਨ ਸੰਬੰਧ ਨਾ ਮਨ ਕੋਈ। ਮੈਂ ਬਹੁਤ ਮੰਦਨਾ ਕਰਦਾ ਹਾਂ ਬੜਿਆਂ ਦੇ ਪਾਸ ਫਰਿਆਦ ਕੀਤੀ ਪਰ ਕੋਈ ਵੀ ਮੇਰੀ ਪੁੱਤਰੀ ਦਾ ਰਿਸ਼ਤਾ ਜਿਹੜਾ ਹੈ ਪ੍ਰਵਾਨ ਨਹੀਂ ਕਰਦਾ। ਸੋ ਬਦਲਾ ਅਬ ਆਵਹਿ ਹਾਥ। ਇਹ ਜਿਹੜਾ ਦੁਸ਼ਟ ਕਹਿਣ ਲੱਗਾ ਕਿ ਹੁਣ ਉਹ ਬਦਲਾ ਜਿਹੜਾ ਹੈ ਮੈਂ ਗੁਰੂ ਅਰਜਨ ਦੇਵ ਦੇ ਪਾਸੋਂ ਲੈ ਕੇ ਛਡਵਾਂਗਾ। ਮੈਂ ਵਿਚਾਰ ਮੂਰਖ ਮੁੱਦ ਸਾਥ। ਕਹਿੰਦੇ ਇਸ ਤਰ੍ਹਾਂ ਜਿਹੜਾ ਮੂਰਖ ਹੈ ਨਾਲੇ ਵਿਚਾਰ ਰਿਹਾ ਹੈ ਨਾਲੇ ਬੜਾ ਦੁਖੀ ਹੋ ਰਿਹਾ ਹੈ। ਨਹਿ ਜਾਣੇ ਨਿਜ ਮੂਲ ਉਪਾਰਤ। ਗਰੀਬ ਨਿਵਾਜ ਸੱਚੇ ਪਾਤਸ਼ਾਹ ਮਹਾਰਾਜ ਜੀ ਤੋਂ ਵਡਿਆਈ ਨੂੰ ਨਹੀਂ ਜਾਣ ਰਿਹਾ ਹੈ। ਭਾਈ ਸਾਹਿਬ ਕਹਿੰਦੇ ਆਪਣੀਆਂ ਜੜਾਂ ਨੂੰ ਫੁੱਟ ਰਿਹਾ ਹੈ। ਆਪਣੇ ਪਰ ਅਪਦਾ ਬੜ ਡਾਰਤ। ਆਪਣੇ ਆਪ ਤੇ ਬਹੁਤ ਵੱਡੀ ਜਿਹੜੀ ਬਿਪਤਾ ਹੈ ਇਹ ਦੁਸ਼ਟ ਜਿਹੜਾ ਹੈ ਪਾ ਰਿਹਾ ਹੈ। ਇਸ ਜਗ ਮਹਿ ਦੁੱਖ ਭੋਗ ਘਨੇਰੇ। ਭਾਈ ਸਾਹਿਬ ਕਹਿੰਦੇ ਗੁਰੂ ਜਿਹੜਾ ਹੈ ਪੂਰਾ ਹੈ, ਪੂਰੇ ਗੁਰੂ ਨਾਲ ਜਿਹੜਾ ਛਲ ਕਰਦਾ ਹੈ ਈਰਖਾ ਕਰਦਾ ਹੈ ਕਹਿੰਦੇ ਉਹਨੂੰ ਕਿਤੇ ਵੀ ਇਸ ਪਾਪੀ ਕੋ ਮਿਲੇ ਨਾ ਢੋਈ, ਪਾਪੀ ਪੁਰਸ਼ ਨੂੰ ਕਿਤੇ ਢੋਈ ਨਹੀਂ ਮਿਲਦੀ ਹੈ। ਕਹਿੰਦੇ ਇਹਨੂੰ ਬੜਾ ਦੁੱਖ ਮਿਲੇਗਾ ਇਸ ਲੋਕ ਦੇ ਅੰਦਰ। ਮਰਿਓ ਕੋ ਮ੍ਰਿਤ ਅੰਤ ਕੀ ਬੇਰੇ। ਕਹਿੰਦੇ ਅੰਤ ਨੂੰ ਬੜੀ ਭੈੜੀ ਮੌਤ ਜਿਹੜਾ ਹੈ ਮਰੇਗਾ। ਨਰਗ ਗਾਰੀ ਪਰੇ ਹੋ ਜਾਏ। ਕਹਿੰਦੇ ਅੰਤ ਨੂੰ ਜਾ ਕੇ ਨਰਕਾਂ ਅੰਦਰ ਪੈ ਜਾਵੇਗਾ, ਬੜੀ ਸਜ਼ਾ ਚੱਲੇਗਾ। ਨਹਿ ਅਨਜਾਨ ਲੁਕਹਿ ਇਸ ਭਾਏ। ਕਹਿੰਦੇ ਅਨਜਾਨ ਹੈ ਬੇਸਮਝ ਹੈ ਗਰੀਬ ਨਿਵਾਸ ਸੱਚੇ ਪਾਤਸ਼ਾਹ ਦੀ ਵਡਿਆਈ ਨੂੰ ਨਹੀਂ ਜਾਣਦਾ ਹੈ। ਚੱਲ ਲਾਹੌਰ ਤੇ ਅਹਿਦੀ ਆਇਓ। ਕਹਿੰਦੇ ਇੰਨੇ ਸਮੇਂ ਨੂੰ ਸਾਧ ਸੰਗਤ ਜੀ ਦਿੱਲੀ ਤੋਂ ਲਾਹੌਰ ਤੇ ਲਾਹੌਰ ਤੋਂ ਚੱਲ ਕੇ ਜਿਹੜਾ ਹੈ ਇਹ ਜਿਹੜਾ ਅਹਿਦੀ ਹੈ ਮੰਤਰੀ ਹੈ ਲਾਹੌਰ ਤੋਂ ਸਾਧ ਸੰਗਤ ਜੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਆ ਗਿਆ। ਹੁਣ ਕਰੂਰ ਜੋ ਦੁਸ਼ਟ ਸਿਖਾਇਓ। ਕਹਿੰਦੇ ਜਿਵੇਂ ਚੰਦੂ ਨੇ ਕਹਿਣਾ ਕੀਤਾ ਕੂਰ ਨਾਮ ਸਾਰੀ ਵਾਰਤਾ ਝੂਠੀ ਹੈ,
ਇਹ ਦੁਸ਼ਟ ਜਿਹੜਾ ਹੈ ਗਰੀਬ ਨਿਵਾਸ ਸੱਚੇ ਪਾਤਸ਼ਾਹ ਨੂੰ ਆਣ ਕੇ ਸਾਰੀ ਫਰਿਆਦ ਕਰੇਗਾ ਅਤੇ ਗਰੀਬ ਨਿਵਾਸ ਕਹਿਣਗੇ ਭਾਈ ਸਾਨੂੰ ਕਿਸੇ ਦਾ ਪੈ ਨਹੀਂ ਹੈ, ਸਾਡੇ ਪਾਸ ਆਇਆ ਹੈ ਜਿੰਨਾ ਧਨ ਤੁਸੀਂ ਕਹਿੰਦੇ ਹੋ ਇੰਨਾ ਧਨ ਅਸੀਂ ਨਹੀਂ ਦਿੱਤਾ ਹੈ। ਗਰੀਬ ਨਿਵਾਸ ਨੇ ਆਪਣੇ ਪਾਸੋਂ ਕੇਵਲ 5,000 ਦੇ ਨਾਲ ਉਹਦੀ ਮਦਦ ਕੀਤੀ ਸੀ। ਹੁਣ ਕਿਵੇਂ ਗਰੀਬ ਨਿਵਾਸ ਸੱਚੇ ਪਾਤਸ਼ਾਹ ਕੱਲ੍ਹ ਦੇ ਦੀਵਾਰ ਅੰਦਰ ਇਸ ਨੂੰ ਤੁਰਨਗੇ ਅਤੇ ਨਾਲ ਧੰਨ ਸਤਿਗੁਰੂ ਸ਼੍ਰੀ ਗੁਰੂ ਹਰਗੋਬਿੰਦ ਮਹਾਰਾਜ ਮਹਾਨ ਸੂਰਬੀਰ ਗਰੀਬ ਨਿਵਾਸ ਜੀਆਂ ਦੀ ਉਮਰ ਛੋਟੀ ਹੈ, ਮਹਾਰਾਜ ਉਹਨਾਂ ਨੂੰ ਉਪਦੇਸ਼ ਦੇਣਗੇ, ਸਿੱਖਾਂ ਨੂੰ ਉਪਦੇਸ਼ ਦੇਣਗੇ, ਫਿਰ ਮਹਾਰਾਜ ਲਾਹੌਰ ਵੱਲ ਚਾਲੇ ਪਾਉਣਗੇ। ਇਹ ਆਪਾਂ ਕੱਲ੍ਹ ਦੇ ਦੀਵਾਨਾਂ ਅੰਦਰ ਸੁਣਾਂਗੇ। ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਨਰਕ ਗਾਰੀ ਪਰ ਹੋ ਜਾਏ ਨਹਿਰ ਜਾਨ ਕੈ ਇਸ ਪਾਏ ਚਲ ਬਹੁਤੇ ਅਹਦੀ ਆਇਓ ਭੋਨ ਪੂਰ ਦੁਸ਼ਟ ਸਿਖਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰੋਕ ਪਵਨ।